ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹਲਾ ਤੀਜਾ। ਸ਼ੰਤ ਘਰ ਤੀਜਾ। ਸਾਜਨ ਮੇਰੇ ਪ੍ਰੀਤਮੈ ਤੁਮ ਸਹਿ ਕੀ ਭਗਤ ਕਰੇ ਹੋ। ਗੁਰ ਸੇਵੋ ਸਦਾ ਆਪਣਾ ਨਾਮ ਪਦਾਰਥ ਲੇਹੋ। ਭਗਤ ਕਰੇ ਤੁਮ ਸਹਿ ਕੀਰੀ ਜੋ ਸਹਿ ਪਿਆਰੇ ਭਾਵੇ। ਆਪਣਾ ਭਾਣਾ ਤੁਮ ਕਰੋ ਤਾਂ ਫਿਰ ਸਹਿ ਖੁਸ਼ੀ ਨ ਆਵੇ। ਭਗਤੀ ਭਾਵੇ ਮਾਰਗ ਵਿਖੜਾ ਗੁਰਦੁਆਰੇ ਕੋ ਪਾਵੇ। ਕਹੇ ਨਾਨਕ ਕਿਸ ਕਰੇ ਕਿਰਪਾ ਸੋ ਹਰ ਭਗਤੀ ਚਿਤ ਲਾਵੇ। ਸ਼ਬਦ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ। ਸਾਜਨ ਮੇਰੇ ਪ੍ਰੀਤਮਾ, ਕਿ ਮੇਰੇ ਸਾਜਨ ਹੈ, ਮੇਰੇ ਭਾਈ ਹੈ, ਮੇਰੇ ਪ੍ਰੀਤਮ। ਬੜੇ ਪਿਆਰ ਨਾਲ ਸੰਬੋਧਨ ਕਰਕੇ ਆਪਣੇ ਸੰਗਤ ਹੈ ਉਹਨੂੰ ਸੰਬੋਧਨ ਕਰਕੇ ਕਿਹਾ ਗਿਆ ਹੈ ਜੇ ਭਗਤੀ ਕਰਨੀ ਆ ਤਾਂ ਭਗਤੀ ਜਿਹੜੀ ਸਹਿ ਦੀ ਕਰਨੀ ਆ। ਸਹਿ ਕੌਣ ਹੈ? ਸਹਿ ਜਿਹੜਾ ਮੂਲ ਹੈ, ਜਿਹੜਾ ਆਪਣਾ ਮੂਲ ਹੈ। ਗੁਰ ਸੇਵੋ ਸਦਾ ਆਪਣਾ, ਜਿਹੜਾ ਤੁਹਾਡਾ ਆਪਣਾ ਗੁਰ ਹੈਗਾ ਉਹਨੂੰ ਸੇਵਣਾ ਹੈਗਾ। ਸੇਵਣਾ ਦਾ ਮਤਲਬ ਕਹਿੰਦੇ ਗੁਰ ਕੀ ਸੇਵਾ ਸ਼ਬਦ ਵਿਚਾਰ। ਹੁਣ ਸ਼ਬਦ ਦੀ ਵਿਚਾਰ ਕਰਨੀ ਹੈ, ਮੇਰੇ ਵਿੱਚ ਜਿਹੜੀ ਕਮੀ ਹੈਗੀ ਆ ਉਸ ਕਮੀ ਨੂੰ ਪਛਾਣਨਾ ਹੈ। ਤੇ ਜਿਵੇਂ ਜਿਵੇਂ ਕਮੀ ਨੂੰ ਪਛਾਣਾਂਗੇ ਤੇ ਗੁਣਾਂ ਨੂੰ ਗ੍ਰਹਿਣ ਕਰਾਂਗੇ ਤੇ ਉਹਦੇ ਨਾਲ ਜਿਹੜਾ ਨਾਮ ਪਦਾਰਥ ਹੈਗਾ, ਪਹਿਲਾਂ ਗਿਆਨ ਮਿਲੂਗਾ, ਉਹ ਗਿਆਨ ਬਾਅਦ ਵਿੱਚ ਜਦੋਂ ਅੰਦਰੋਂ ਪੈਦਾ ਹੁੰਦਾ ਹੈ ਤਾਂ ਉਹ ਨਾਮ ਪਦਾਰਥ ਜਿਹੜਾ ਉਹਦੀ ਸਮਝ ਆ ਜਾਂਦੀ ਹੈ ਕਿ ਨਾਮ ਪਦਾਰਥ ਕਿਹਨੂੰ ਕਿਹਾ ਗਿਆ ਹੈਗਾ। ਭਗਤੀ ਕਰੋ ਤੁਮ ਸਹਿ ਕੇਰੀ, ਭਗਤੀ ਕਰਨੀ ਤਾਂ ਆਪਣੇ ਮੂਲ ਦੀ ਕਰੋ। ਜੋ ਸਹਿ ਪਿਆਰੇ ਭਾਵੇ, ਫਿਰ ਜਿਹੜਾ ਤੁਹਾਡਾ ਮੂਲ ਹੈਗਾ ਉਹ ਪਿਆਰੇ ਫਿਰ ਹੁਕਮ ਨੂੰ ਭਾ ਜਾਂਦਾ ਹੈਗਾ। ਕਿਉਂਕਿ ਜੇ ਆਪਾਂ ਸ਼ਬਦ ਦੀ ਵਿਚਾਰ ਕਰਾਂਗੇ ਤਾਂ ਉਹਦੇ ਵਿੱਚੋਂ ਗਿਆਨ ਮਿਲੂਗਾ ਤੇ ਜਿਹੜਾ ਮੂਲ ਹੈਗਾ ਉਹਦਾ ਭੋਜਨ ਗਿਆਨ ਹੈਗਾ ਤੇ ਗਿਆਨ ਲੈਣ ਲਈ ਆਪਾਂ ਇੱਥੇ ਆਏ ਹੈਗੇ। ਜੇ ਆਪਾਂ ਆਪਣੇ ਮਨ ਦੀ ਮਰਜ਼ੀ ਪਿੱਛੇ ਚੱਲਾਂਗੇ ਤਾਂ ਫਿਰ ਜਿਹੜਾ ਆਪਣਾ ਮੂਲ ਆ ਉਹਨੂੰ ਵੀ ਖੁਸ਼ੀ ਨਹੀਂ ਹੋਊਗੀ, ਕਿਉਂਕਿ ਉਹ ਜਿਹੜੇ ਕੰਮ ਆਇਆ ਉਹਦਾ ਮਨ ਜੇ ਦੂਜੇ ਪਾਸੇ ਲੱਗਿਆ ਉਹ ਤਾਂ ਦੁਖੀ ਹੋਏਗਾ। ਇਸ ਕਰਕੇ ਹੁਕਮ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗਦੀ ਹੈਗੀ ਆ। ਇਸੇ ਕਰਕੇ ਭਾਣੇ ਦਾ ਇਹ ਵਿਰੋਧ ਕਰ ਦਿੰਦਾ ਹੈ ਤੇ ਉਹਨੂੰ ਹੀ ਇਹ ਗੁਰਬਾਣੀ ਪਾਪ ਕਹਿੰਦੀ ਹੈ। ਤੇ ਜੇ ਭਾਣੇ ਵਿੱਚ ਚੱਲਦੇ ਆ ਤਾਂ ਉਹਨੂੰ ਪੁੰਨ ਕਹਿੰਦੀ ਹੈ। ਭਗਤੀ ਭਾਵੇ ਮਾਰਗ ਵਿਖੜਾ। ਹੁਣ ਇਹ ਜਿਹੜਾ ਭਗਤੀ ਭਾਵਨਾ ਵਾਲਾ, ਭਗਤੀ ਦੀ ਭੁੱਖ ਵਾਲਾ ਇਹ ਜਿਹੜਾ ਰਸਤਾ ਹੈ ਖੰਨੇ ਤੋਂ ਤਿੱਖੀ ਬਹੁਤ ਬਰੀਕ ਤੋਂ ਬਰੀਕ ਹੈਗਾ। ਕਿਉਂਕਿ ਕਿਸੇ ਵੀ ਸ਼ਬਦ ਨੂੰ ਆਪਾਂ ਗਲਤ ਉਹਦੇ ਅਰਥ ਸਮਝ ਲੈ ਤਾਂ ਆਪਾਂ ਆਪਣੀ ਹੀ ਜਿਹੜੀ ਗੱਲ ਉਹਨੂੰ ਕੱਟ ਦਿੰਦੇ ਹਾਂ। ਇੱਕ ਆਪਣਾ ਕਦਮ ਅੱਗੇ ਚੱਲਦਾ ਹੈ ਤੇ ਇੱਕ ਆਪਣਾ ਕਦਮ ਪਿੱਛੇ ਚੱਲਦਾ ਹੈ, ਕਿਉਂਕਿ ਆਪਾਂ ਗੁਰਬਾਣੀ ਆਪਾਂ ਨੂੰ ਕੁਛ ਕਹਿੰਦੀ ਹੈ ਤੇ ਆਪਾਂ ਕੁਛ ਕਰੀ ਜਾਂਦੇ ਹਾਂ। ਗੁਰਦੁਆਰੇ ਕੋ ਪਾਵੇ, ਗਿਆਨ ਦੁਆਰਾ ਘੁੰਮ ਸਕਦਾ ਹੈ, ਹੋਰ ਕੋਈ ਰਸਤਾ ਨਹੀਂ ਹੈਗਾ। ਕਹੇ ਨਾਨਕ ਜਿਸ ਕਰੇ ਕਿਰਪਾ, ਨਾਨਕ ਜੀ ਕਹਿੰਦੇ ਹਨ ਜੇ ਤੇ ਪਰਮੇਸ਼ਰ ਦੀ ਕਿਰਪਾ ਉਹ ਜਿਹੜੀ ਹਰੀ ਦੀ ਭਗਤੀ ਉਹਨੂੰ ਉਹਦਾ ਚਿੱਤ ਲੱਗਦਾ ਹੈਗਾ। ਹੁਣ ਪਹਿਲਾਂ ਤਾਂ ਆਪਾਂ ਨੂੰ ਇਸ ਚੀਜ਼ ਦਾ ਗਿਆਨ ਹੋਣਾ ਹੈ ਕਿ ਆਪਾਂ ਭਗਤੀ ਕਰਨੀ ਆਪਣੇ ਮੂਲ ਦੀ ਕਰਨੀ ਆ, ਆਪਣੇ ਜਿਹੜਾ ਅੰਦਰ ਸਾਹ ਲੈਂਦਾ ਹੈ ਉਹਦੀ ਕਰਨੀ ਹੈਗੀ ਆ। ਤੇ ਜੇ ਉਹਦੀ ਭਗਤੀ ਉਹ ਕਰਾਂਗੇ ਤਾਂ ਫਿਰ ਹੁਕਮ ਦੀ ਕਿਰਪਾ ਹੁੰਦੀ ਹੈ, ਆਪਾਂ ਨੂੰ ਅੱਗੇ ਤੋਂ ਅੱਗੇ ਗਿਆਨ ਮਿਲਦਾ ਹੈ। ਮੇਰੇ ਮਨ ਬੈਰਾਗੀਆ ਤੂੰ ਬੈਰਾਗ ਕਰ ਕਿਸ ਦਿਖਾਵੇ। ਹਰ ਸੋਲਾ ਤਿੰਨ ਸਦ ਸਦਾ ਜੋ ਹਰ ਗੁਣ ਗਾਵੇ। ਮਨ ਦੇ ਵਿੱਚ ਇਹ ਪ੍ਰੋਬਲਮ ਹੈਗੀ ਕਿ ਉਹਦੇ ਅੰਦਰ ਇਹ ਛਾਵਾਂ ਹੈਗੀਆਂ ਕਿ ਦੂਸਰਿਆਂ ਨੂੰ ਚੰਗਾ ਲੱਗੇ। ਤੇ ਇਸੇ ਕਰਕੇ ਕਿਹਾ ਕਿ ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਹਉਮੈ ਪ੍ਰੀਤ ਤਿਆਗਣੀ ਹੈਗੀ। ਹਉਮੈ ਕਰਕੇ ਆਪਣੇ ਆਪ ਨੂੰ ਦੂਸਰਿਆਂ ਤੋਂ ਸੁਪੀਰੀਅਰ ਕਰਨਾ ਚਾਹੁੰਦਾ ਹੈਗਾ। ਇਸ ਕਰਕੇ ਬੈਰਾਗੀ ਬਣ ਗਿਆ, ਕੋਈ ਬੈਰਾਗੀ ਬਣ ਗਿਆ ਕੱਪੜੇ ਪਾ ਕੇ। ਤੇ ਕਹਿੰਦੇ ਇਹ ਬੈਰਾਗੀ ਬਣ ਕੇ ਕਿਹਨੂੰ ਦਿਖਾਉਂਦਾ ਹੈਗਾ? ਜਿਹੜਾ ਅਸਲੀ ਸੋਲਾ ਉਹਦਾ ਹੈਗਾ ਉਹ ਗਾਉਂਦਾ ਹੈ। ਅਸਲੀ ਜਿਹੜੀ ਸੱਚ ਦੀ ਸਮਝ ਉਹਨੂੰ ਆਉਂਦੀ ਹੈ। ਜੋ ਹਰ ਗੁਣ, ਜਿਹੜਾ ਹਰ ਦੇ ਗੁਣ ਗਾਉਂਦਾ ਹੈਗਾ ਉਹ ਸਦਾ ਹੀ ਆਪਣੇ ਜਿਹੜਾ ਮੂਲ ਹੈਗਾ ਜਾਂ ਜਿਹੜੇ ਸੱਚ ਦਾ ਸੋਲਾ ਉਹਦਾ ਜਿਹੜਾ ਸੋਲਾ ਕਬੂਲ ਹੈ। ਬਾਕੀ ਜਿਹੜਾ ਪਖੰਡ ਕਰਦੇ ਹੈਗੇ ਆ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ ਪੰਜ ਜਨਾ ਸੇ ਸੰਗ ਨਾ ਛੁੱਟ ਗਿਓ ਆਦਿਕ ਅਹਮ ਬੁੱਧੀ ਬਾਧੇ। ਜਿਹੜੇ ਹੋਰ ਆਪਾਂ ਪਾਠ ਕਰਦੇ ਹਾਂ ਵੱਖਰੇ ਵੱਖਰੇ ਨਿਵਲ ਭੁੰਗਮ, ਜਿਵੇਂ ਉਹ ਰੇਚਕ ਭੂਚਕ ਜੋਗੀ ਕਰਦੇ ਸੀ, ਜਾਂ ਹੋਰ ਜਿੰਨੇ ਵੀ ਕਰਮ ਕਾਂਡ ਹੈਗੇ ਆ, ਜਿਵੇਂ ਜਮਾ ਕੇ ਵੀ ਕਿਸ ਦੀ ਕਰਮ ਭਰਮ ਹੈ, ਉਹ ਸਾਰੇ ਭਰਮੇ ਹੈਗੇ, ਉਹਨਾਂ ਭਰਮੇ ਪੈਦਾ ਹੁੰਦਾ ਹੈ। ਤੇ ਜੇ ਆਪਾਂ ਆਪਣੇ ਮੂਲ ਦੇ ਗੁਣ ਗਾਵਾਂਗੇ ਤਾਂ ਆਪਾਂ ਆਪਣਾ ਜਿਹੜਾ ਉਹਦਾ ਸੋਲਾ ਭਾਵ ਉਹਦਾ ਗਿਆਨ ਆਪਾਂ ਨੂੰ ਮਿਲੇਗਾ, ਉਹਦੀ ਸਮਝ ਮਿਲੇਗੀ। ਕਰ ਬੈਰਾਗ ਤੂੰ ਛੋੜ ਪਾਖੰਡ ਸੋ ਸੌ ਸਭ ਕੁਛ ਜਾਣੇ। ਜਦ ਤਲ ਮਈਅਲ ਏਕੋ ਸੋਈ ਗੁਰਮੁਖੀ ਹੁਕਮ ਪਛਾਣੇ। ਬੈਰਾਗ ਨੂੰ ਛੱਡ, ਇਹ ਪਖੰਡ ਹੈਗਾ। ਤੇ ਜਿਹੜਾ ਸੌ ਹੈਗਾ, ਹੁਣ ਜਿਹਦਾ ਮਨ ਹੈਗਾ, ਹੁਣ ਆਪਾਂ ਨੇ ਜੇ ਮਨ ਵਿੱਚ ਅੰਦਰ ਕਿਸੇ ਦੇ ਵੀ ਕੋਈ ਇੱਛਾ ਹੈਗੀ ਆ
ਤੇ ਉਹ ਜਿਹੜਾ ਉਹਨੂੰ ਪਤਾ ਹੀ ਹੈ ਕਿ ਉਹਦੇ ਅੰਦਰ ਕੀ ਹੈਗਾ। ਇਸੇ ਤਰ੍ਹਾਂ ਜਿਹੜਾ ਆਪਣਾ ਮੂਲ ਆ ਉਹਨੂੰ ਪਤਾ ਹੀ ਹੈ ਕਿ ਜਿਹੜਾ ਇੱਛਾਵਾਂ ਕਰਕੇ ਮਨ ਜਿਹੜਾ ਇਹ ਪਖੰਡ ਕਰਦਾ ਹੈਗਾ। ਜੇ ਉਹਦੇ ਅੰਦਰ ਇੱਛਾ ਪਖੰਡ ਦੀ ਹੈਗੀ, ਲੋਕਾਂ ਨੂੰ ਠੱਗਣ ਦੀ ਹੈਗੀ ਆ, ਤੇ ਤਾਂ ਉਹਨੂੰ ਪਤਾ ਹੀ ਹੈਗਾ ਜਿਹੜਾ ਵੀ ਕੋਈ ਕਰ ਰਿਹਾ ਹੈਗਾ, ਕੋਈ ਵੀ ਸੰਤ ਕਰ ਰਿਹਾ ਹੈਗਾ, ਕੋਈ ਵੀ ਕਰ ਰਿਹਾ ਹੈਗਾ, ਉਹਨੂੰ ਉਹਦਾ ਪਤਾ ਹੀ ਹੈ ਕਿ ਹੁਕਮ ਤੋਂ ਬਾਹਰ ਤਾਂ ਕੋਈ ਹੈ ਹੀ ਨਹੀਂ ਤੇ ਹੁਕਮ ਦੇ ਅੰਦਰ ਤਾਂ ਸਾਰੇ ਹੀ ਹੈ। ਇਸ ਕਰਕੇ ਹੁਕਮ ਨੂੰ ਤਾਂ ਪਤਾ ਹੀ ਹੈਗਾ। ਜੇ ਆਪਾਂ ਹੋਰ ਕਿਸੇ ਨੂੰ ਤਾਂ ਛੁਪਾ ਵੀ ਸਕਦੇ ਹਾਂ, ਦੁਨੀਆ ਤੋਂ ਛੁਪਾ ਸਕਦੇ ਹਾਂ, ਪਰ ਕਿਉਂਕਿ ਹੁਕਮ ਵਿੱਚ ਸਾਰਾ ਕੁਝ ਹੁੰਦਾ ਹੈ, ਇਹਦੀ ਜਿਹੜੀ ਸੋਚ ਆ ਹੁਕਮ ਨੂੰ ਪਤਾ ਹੀ ਹੈ। ਇਸ ਕਰਕੇ ਕਿਹਾ ਗਿਆ ਕਿ ਤੂੰ ਆਪਣਾ ਪਖੰਡ ਛੱਡ ਦੇ ਤੇ ਜਿਹੜਾ ਸੌ ਹੈਗਾ ਉਹ ਸਾਰਾ ਕੁਝ ਜਾਣਦਾ ਹੀ ਹੈਗਾ। ਜਲ ਥਲ ਮਹਿਲ ਇੱਕੋ ਸੋਈ, ਗੁਰਮੁਖੀ ਹੁਕਮ ਪਛਾਣੇ। ਜਿਹੜੇ ਗੁਰਮੁਖੀ ਹੈਗੇ, ਜਿਹੜੇ ਹੁਕਮ ਵਿੱਚ ਚੱਲਦੇ ਹੈਗੇ, ਉਹਨਾਂ ਨੂੰ ਉਹ ਹੁਕਮ ਨੂੰ ਉਹਨਾਂ ਨੇ ਪਛਾਣਿਆ ਹੁੰਦਾ ਹੈ ਤੇ ਉਹਨਾਂ ਨੂੰ ਪਤਾ ਹੈਗਾ ਕਿ ਜਲ ਦੇ ਵਿੱਚ, ਥਲ ਦੇ ਵਿੱਚ, ਉਹਦੇ ਮੈਦਾਨੀ ਇਲਾਕਿਆਂ ਵਿੱਚ ਸਾਰੇ ਪਾਸੇ ਜਿਹੜਾ ਹੁਕਮ ਹੀ ਕੰਮ ਕਰ ਰਿਹਾ ਹੈ। ਹੁਕਮ ਦੇ ਅੰਦਰ ਹੀ ਸਭ ਕੁਝ ਹੋ ਰਿਹਾ ਹੈ। ਜਿਨੀ ਹੁਕਮ ਪਛਾਤਾ ਹਰੀ ਕੇਰਾ, ਸੋ ਸਰਬ ਸੁਖ ਪਾਵੇ। ਇਹ ਕਹੇ ਨਾਨਕ ਸੋ ਬੈਰਾਗੀ, ਆਨ ਦਿਨ ਹਰ ਲਿਵ ਲਾਵੇ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਅਸਲ ਵਿੱਚ ਬੈਰਾਗੀ ਉਹ ਹੈ ਜਿਹੜਾ ਆਨ ਦਿਨ, ਜਿਹੜਾ ਹਮੇਸ਼ਾ ਹੀ ਹੁਕਮ ਦੇ ਵਿੱਚ ਚੱਲਦਾ ਹੈਗਾ ਤੇ ਜਿਨ੍ਹਾਂ ਨੇ ਹੁਕਮ ਨੂੰ ਪਛਾਣਿਆ ਹੈਗਾ, ਸੱਚ ਦੇ ਹੁਕਮ ਨੂੰ ਪਛਾਣ ਲਿਆ ਹੈਗਾ, ਉਹੀ ਸਾਰੇ ਸੁੱਖ ਪਾਉਂਦੇ ਹੈਗੇ। ਜੈ ਜੈ ਮਨ ਤੂੰ ਧਾਮਦਾ, ਤੈ ਤੈ ਹਰ ਤੇਰੇ ਨਾਲੇ। ਮਨ ਸਿਆਣ ਪਛੋੜੀਏ, ਗੁਰ ਕਾ ਸ਼ਬਦ ਸੰਭਾਲੇ। ਸਤਿਗੁਰ ਜੀ ਉਪਦੇਸ਼ ਕਰਦੇ ਮਨ ਸੰਬੋਧਨ ਕਰ ਕਹਿੰਦੇ ਹਨ ਕਿ ਮਨ ਤੂੰ ਜਿੱਥੇ ਜਿੱਥੇ ਜਾਂਦਾ ਹੈਗਾ ਤੇ ਤੈ ਤੈ ਹਰ ਤੇਰੇ ਨਾਲੇ, ਜਿਹੜਾ ਹਰ ਤੇਰੇ ਨਾਲ ਹੀ ਹੈ। ਮਨ ਨੂੰ ਕਿਹਾ ਕਿ ਤੂੰ ਆਪਣੀਆਂ ਸਿਆਣਪਾਂ ਛੱਡ ਦੇ, ਜਿਹੜਾ ਗਿਆਨ ਦਾ ਸ਼ਬਦ ਹੈਗਾ ਉਹਨੂੰ ਸੰਭਾਲ, ਉਹਨੂੰ ਸਮਝ, ਤਾਂ ਤੇਰਾ ਜਿਹੜਾ ਧਾਵਣਾ ਮੁੱਕਣਾ ਹੈਗਾ। ਸਮਝਣ ਵਾਲੀ ਇਹ ਗੱਲ ਹੈਗੀ ਹੈ ਕਿ ਮਨ ਜਿੱਥੇ ਜਿੱਥੇ ਜਾਂਦਾ ਤੇ ਹਰ ਦੇ ਨਾਲ ਹੀ ਹੈਗਾ। ਮਤਲਬ ਸਮਝਣ ਦੀ ਬਹੁਤ ਜ਼ਰੂਰਤ ਹੈ। ਜਿਵੇਂ ਕਿ ਜੇ ਸੂਰਜ ਹੈ ਤਾਂ ਧੁੱਪ ਹੈ, ਜੇ ਸੂਰਜ ਨਹੀਂ ਤਾਂ ਧੁੱਪ ਨਹੀਂ ਹੈਗਾ। ਜਿਹੜਾ ਇਸੇ ਤਰ੍ਹਾਂ ਜਿਹੜਾ ਹਰ ਹੈਗਾ, ਉਹਦਾ ਜਿਹੜਾ ਮਨ ਹੈਗਾ, ਉਹਦੀ ਕਿਰਨ ਹੈ, ਉਹਦੀ ਜੋਤ ਹੈਗਾ। ਜਿਵੇਂ ਗੁਰਬਾਣੀ ਦਾ ਵਚਨ ਹੁੰਦਾ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਜਿਹੜਾ ਹਰ ਆ ਉਹਦਾ ਜਿਹੜਾ ਜੀਵ ਆ ਉਹਨੂੰ ਮਨ ਕਿਹਾ ਗਿਆ ਹੈਗਾ ਤੇ ਜਿੱਥੇ ਜਿੱਥੇ ਕਿਸੇ ਦਾ ਮਨ ਹੈ ਤੇ ਉਹਦਾ ਜਿਹੜਾ ਮੂਲ ਵੀ ਉਹਦੇ ਨਾਲ ਹੀ ਹੈ। ਇਸ ਕਰਕੇ ਜੇ ਤੁਹਾਡੇ ਅੰਦਰ ਕੋਈ ਅਗਿਆਨਤਾ ਹੈ, ਕਿਸੇ ਦੇ ਵੀ ਅੰਦਰ, ਜਿਸ ਵੀ ਜੀਵ ਦੇ ਅੰਦਰ ਅਗਿਆਨਤਾ ਹੈ, ਜਾਂ ਆਪਾਂ ਸਾਰਿਆਂ ਦੇ ਅੰਦਰ ਅਗਿਆਨਤਾ ਹੈ, ਜੇ ਇਹਨੂੰ ਬੁੱਝੀਏ ਤਾਂ ਜਿੱਥੇ ਜਿੱਥੇ ਤੁਹਾਡਾ ਧਿਆਨ ਆ ਉੱਥੇ ਉੱਥੇ ਤੁਸੀਂ ਹੈਗੇ। ਇਸ ਕਰਕੇ ਜਿਹੜਾ ਆਪਣਾ ਮੂਲ ਵੀ ਤੁਹਾਡੇ ਨਾਲ ਹੀ ਹੈ। ਸਾਖੀ ਦੀ ਅਗਿਆਨਤਾ ਕਰਕੇ ਆਪਾਂ ਕੁਛ ਵੀ ਕਰਦੇ ਹਾਂ ਤੇ ਉਹਦਾ ਅਸਰ ਆਪਣੇ ਅੰਦਰ ਹਿਰਦੇ ਤੇ ਪੈਂਦਾ। ਜਿਵੇਂ ਤੁਸੀਂ ਕਿਸੇ ਨਾਲ ਲੜਾਈ ਕਰ ਲਓ ਜਾਂ ਕਿਸੇ ਤੇ ਗੁੱਸਾ ਹੁੰਦੇ ਹੋ ਤਾਂ ਬਾਅਦ ਵਿੱਚ ਤੁਹਾਡੇ ਅੰਦਰ ਹੀਣ ਭਾਵਨਾ ਪੈਦਾ ਹੁੰਦੀ ਹੈ ਕਿ ਕਾਹਤੇ ਐਵੇਂ ਲੜਾਈ ਕੀਤੀ, ਕਿਉਂ ਇਸ ਤਰ੍ਹਾਂ ਕੀਤਾ। ਹੁਣ ਜਿਵੇਂ ਜਿਵੇਂ ਆਪਾਂ ਇਸ ਚੀਜ਼ ਦੀ ਵਿਚਾਰ ਕਰਨੀ ਸ਼ੁਰੂ ਹੋ ਜਾਂਦੀ ਹੈ ਕਿ ਕਿਉਂ ਹੋ ਰਿਹਾ ਹੈਗਾ, ਕਿਉਂਕਿ ਜਿਹੜਾ ਸੱਚ ਦਾ ਗਿਆਨ ਹੈਗਾ ਉਹ ਪੋਜ਼ਿਟਿਵ ਹੈਗਾ, ਉਹਦੇ ਵਿੱਚੋਂ ਸੱਚ ਮਿਲਦਾ ਹੈਗਾ, ਉਹਦੇ ਨਾਲ ਮਨ ਸ਼ੁੱਧ ਹੁੰਦਾ ਹੈਗਾ। ਹੋਰ ਜਿੰਨੇ ਵੀ ਸੰਸਾਰੀ ਗਿਆਨ ਹਨ ਜਾਂ ਸੰਸਾਰ ਵਿੱਚ ਜੋ ਵੀ ਆਪਾਂ ਕਰਦੇ ਹਾਂ, ਉਹਦੇ ਨਾਲ ਆਪ ਨੂੰ ਨੈਗੇਟਿਵ એનર્ਜੀ, ਭਾਵਹੀਣ ਭਾਵਨਾ ਪੈਦਾ ਹੋਣ ਵਾਲਾ ਜਿਹੜਾ ਹੈਗਾ ਗਿਆਨ ਮਿਲਦਾ ਉਹਦੇ ਵਿੱਚੋਂ, ਉਹਦੇ ਨਾਲ ਮਨ ਆਪਣਾ ਅਪਸੈਟ ਹੁੰਦਾ ਹੈ। ਕਬੀਰ ਮਾਇਆ ਡੋਲਣੀ, ਪਵਨ ਚ ਘੋਲਣ ਹਾਰ, ਸੰਤੋ ਮਾਖਣ ਖਾਇਆ, ਛਾਛ ਪੀਏ ਸੰਸਾਰ। ਕਿ ਜਿਹੜੀ ਮਾਇਆ ਹੈ ਡੋਲਣੀ ਹੈਗੀ ਹੈ ਤੇ ਪਵਨ ਜਿਹੜਾ ਹੈਗਾ, ਮਨ ਹੈਗਾ, ਇਹਦੇ ਪਿੱਛੇ ਭੱਜਦਾ ਹੈ। ਇਹਨੂੰ ਝਕੋਲਣਾ ਕਿਹਾ, ਉਹਦੇ ਨਾਲ ਹੁੰਦਾ ਕੀ ਹੈ, ਜਿਹੜੀ ਚੀਜ਼ ਘੁੰਮ ਰਹੀ ਹੈ ਤੇ ਇਹ ਵੀ ਨਾਲ ਘੁੰਮ ਰਿਹਾ ਹੈਗਾ, ਤੇ ਜਿਹੜੀ ਚੀਜ਼ ਖੜੀ ਹੈਗੀ ਹੈ ਤੇ ਜੇ ਉਹਦੇ ਨਾਲ ਲੱਗ ਜਾਵੇਗਾ ਤੇ ਇਹ ਵੀ ਥਿਰ ਹੋ ਜਾਵੇਗਾ। ਕਿਉਂਕਿ ਜਿਹੜਾ ਗੁਰਬਾਣੀ ਆ ਸੱਚ, ਹੁਣ ਵੀ ਸੱਚ ਹੈ ਗੁਰਬਾਣੀ ਦਾ ਵਿਚਾਰ, ਕੱਲ ਨੂੰ ਵੀ ਸੱਚ ਤੇ ਪਹਿਲਾਂ ਵੀ ਸੱਚ ਸੀ। ਇਸ ਕਰਕੇ ਜਿਹੜਾ ਸੱਚ ਦੇ ਨਾਲ ਤਾਰ ਲਾਊਗਾ, ਉਹਦੀ ਤਾਰ ਤਿੰਨ ਪਾਸੇ, ਤਿੰਨ ਲੋਕ ਵਿੱਚ ਜੁੜ ਜਾਂਦੀ ਹੈਗੀ ਆ। ਉਹਨੂੰ ਤਿੰਨੇ ਅਵਸਥਾਵਾਂ ਦਾ ਗਿਆਨ ਹੋ ਜਾਂਦਾ ਹੈਗਾ। ਤ੍ਰੇਤਾ, ਦੁਆਪਰ, ਕਲ, ਇਹਨਾਂ ਦਿਨਾਂ ਦੀ ਸਮਝ ਆ ਜਾਂਦੀ ਹੈਗੀ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਤਾਂ ਮਨ ਭਟਕਦਾ ਹੈਗਾ ਤੇ ਮਨ ਦਾ ਭਟਕਣ ਦਾ ਕਾਰਨ ਜੇ ਮਾਇਆ ਦੇ ਵਿਚਾਰ ਦਾ ਤਿੰਨਾਂ 'ਚ ਭਟਕਦਾ ਹੈਗਾ। ਪਰ ਜੇ ਇਹ ਚੌਥੇ ਦੀ ਸਮਝ ਲੈਣੀ ਹੈ ਤਾਂ ਜੇ ਟਿਕ ਜਾਵੇ ਤਾਂ ਚੌਥਾ ਤਾਂ ਟਿਕਿਆ ਹੈਗਾ। ਥਿਰ ਨਾਰਾਇਣ, ਥਿਰ ਗੁਰ, ਥਿਰ ਸਾਚਾ ਵਿਚਾਰ। ਜਿਹੜਾ ਨਾਰਾਇਣ ਹੈ, ਜਿਹੜਾ ਹੁਕਮ ਹੈ, ਉਹ ਥਿਰ ਹੈਗਾ। ਉਹ ਹਰ ਜਗ੍ਹਾ ਉਹਦੀਆਂ ਤਾਰਾਂ ਵਿਛੀਆਂ ਹੋਈਆਂ ਹਨ। ਸਹਿਜ ਘਟਾਵੇਂ ਏਕ ਆਕਾਸ਼, ਘਟ ਫੂਟੇ ਤਾਂ ਉਹੀ ਪ੍ਰਕਾਸ਼। ਜਿਹੜਾ ਆਕਾਸ਼ ਹੈਗਾ ਉਹ ਸੂਤ ਹੈ, ਧਾਗਾ ਹੈਗਾ, ਉਹ ਖੜਾ ਹੈਗਾ ਤੇ ਉਹਦੇ ਅੰਦਰ ਹੀ ਸਾਰਾ ਕੁਛ ਹੈਗਾ। ਤੇ ਜੇ ਆਪਣੀ ਤਾਰ ਉਸ ਤਾਰ ਨਾਲ ਜੁੜ ਜਾਵੇ ਤਾਂ ਇਹ ਵੀ ਖੜ ਜਾਂਦਾ ਹੈ, ਇਹ ਵੀ ਰੁਕ ਜਾਂਦਾ ਹੈਗਾ। ਤੇ ਇਸ ਕਰਕੇ ਆਪਾਂ ਨੂੰ ਸੱਚ ਦੇ ਵਿਚਾਰ, ਸੱਚ ਦੇ ਗਿਆਨ ਨਾਲ ਜੁੜਨ ਦੀ ਲੋੜ ਹੈਗੀ। ਤੇ ਜੇ ਜੁੜ ਜਾਵਾਂਗੇ ਤਾਂ ਧੌਣ ਤੋਂ ਹਟ ਜਾਏਗਾ ਤੇ ਸੱਚ ਨਾਲ ਜੁੜ ਜਾਏਗਾ। ਇਸ ਤਰ੍ਹਾਂ ਗੁਰ ਕਾ ਸ਼ਬਦ ਜਿਹੜਾ ਉਹ ਸੰਭਾਲਣਾ ਸ਼ੁਰੂ ਹੋ ਜਾਏਗਾ। ਗੁਰ ਦਾ ਸ਼ਬਦ ਦਾ ਗਿਆਨ ਹੋਣਾ ਸ਼ੁਰੂ ਕਰਨ ਨਾਲ
ਮਨ ਧੋਵੋ ਸ਼ਬਦ ਰਗੋ, ਨਾਲੇ ਮਨ ਧੋਤਾ ਜਾਏਗਾ। ਸਾਥ ਤੇਰੇ ਸਹਿ ਸਦਾ ਹੈ, ਇੱਕ ਖਿੰਦ ਹਰ ਨਾਮ ਸੰਭਾਲ ਹੈ। ਜਨਮ ਜਨਮ ਕੇ ਤੇਰੇ ਪਾਪ ਕੱਟੇ, ਅੰਤ ਪਰਮ ਪਦ ਵੀ ਪਾਵ ਹੈ। ਜਿਹੜਾ ਹੁਕਮ ਆਪਣੇ ਸਾਰਿਆਂ ਦੇ ਨਾਲ ਹੀ ਹੈਗਾ। ਇਹ ਦੀਵਾ ਤੇ ਉਹਦੀ ਲਾਈਟ ਹੈਗੀ ਹੈ, ਜੇ ਦੀਵਾ ਚੁੱਕ ਲਓ ਤਾਂ ਲਾਈਟ ਵੀ ਨਾਲ ਹੀ ਚੱਲਦੀ। ਇਸ ਤਰ੍ਹਾਂ ਜਿਹੜਾ ਹਰ ਵਕਤ ਉਹਦਾ ਧਿਆਨ ਹੈ, ਧਿਆਨ ਹੀ ਉਹਦਾ ਮਨ ਹੈਗਾ। ਤੇ ਜੇ ਕਿਤੇ ਇਹ ਇੱਕ ਖਿੰਡ ਵੀ ਜਿਹੜਾ ਆਪਣੇ ਮੂਲ ਵੱਲ ਧਿਆਨ ਕਰ ਲਵੇ, ਜੇ ਦੀਵੇ ਦੀ ਜਿਹੜੀ ਸੂਰਜ ਦੀ ਕਿਰਨ ਆ ਸੂਰਜ ਤੋਂ ਬਾਹਰ ਮੁਖੀ ਜਾ ਰਹੀ ਹੈ, ਜੇ ਉਹ ਆਪਣੇ ਅੰਦਰ ਮੁਖੀ ਹੋ ਜਾਵੇ ਤਾਂ ਉਹਨੂੰ ਪਤਾ ਲੱਗ ਜਾਏਗਾ ਕਿ ਮੇਰਾ ਜਿਹੜਾ ਮੂਲ ਹੀ ਸੂਰਜ ਹੈ। ਇਸੇ ਤਰ੍ਹਾਂ ਜੇ ਆਪਣਾ ਧਿਆਨ ਅੰਤਰਮੁਖੀ ਹੋ ਜਾਵੇ, ਆਪਣੇ ਅੰਦਰ ਨੂੰ ਸਮਝੇ, ਤਾਂ ਇਹਨੂੰ ਪਤਾ ਲੱਗ ਜਾਏਗਾ ਕਿ ਜਿਹੜਾ ਆਪਣਾ ਮੂਲ ਹੈਗਾ ਉਹੀ ਸੱਚ ਹੈਗਾ, ਉਹਦਾ ਹੀ ਧਿਆਨ ਹੈਗਾ। ਮੈਂ ਜਨਮ ਜਨਮ ਕੇ ਤੇਰੇ ਪਾਪ ਕੱਟ, ਜਦੋਂ ਉਹਦੇ ਨਾਲ ਜੁੜ ਜਾਂਦਾ ਹੈਗਾ ਤਾਂ ਪਾਪ ਉਹ ਕੱਟੇ ਜਾਣੇ ਆ ਫਿਰ, ਤੇ ਪਰਮ ਪਦਵੀ ਇਹਨੇ ਪਾ ਲੈਣੀ। ਕਿਉਂਕਿ ਜਦੋਂ ਉਹਨੂੰ ਨਹੀਂ ਵੱਜਦਾ ਤੇ ਇਹ ਬਾਹਰ ਚੀਜ਼ਾਂ ਦੇ ਵਿੱਚ ਰੱਬ ਨੂੰ ਲੱਭਦਾ ਫਿਰਦਾ ਹੈਗਾ। ਇਸ ਕਰਕੇ ਇਹ ਭਾਣੇ ਦਾ ਵਿਰੋਧ ਕਰ ਰਿਹਾ ਹੈਗਾ। ਗੁਰਬਾਣੀ ਦਾ ਉਪਦੇਸ਼ ਸਾਰਾ ਕੁਝ ਕਹਿ ਰਿਹਾ ਕਿ ਹਰ ਤੇਰੇ ਨਾਲ ਹੈ, ਹਰ ਤੇਰੇ ਅੰਦਰ ਹੈਗਾ। ਨੌ ਨਿਦਾ ਪ੍ਰਭ ਕਾ ਨਾਮ ਤੇਰੇ ਅੰਦਰ ਹੈ, ਪਰ ਇਹ ਬਾਹਰ ਗੁਰਦੁਆਰਿਆਂ 'ਚ ਜਾਂ ਹੋਰ ਇਤਿਹਾਸਕ ਜਗ੍ਹਾ ਤੇ ਲੱਭਦਾ ਫਿਰਦਾ ਹੈਗਾ। ਉਹਦੇ ਨਾਲ ਇਹਦਾ ਗੁਰਬਾਣੀ ਗਲਤ ਸਮਝਣ ਕਰਕੇ ਗੁਰਬਾਣੀ ਦਾ ਆਪ ਹੀ ਵਿਰੋਧ ਕਰ ਰਿਹਾ ਹੈਗਾ। ਇਸ ਕਰਕੇ ਭਰਮ ਵੱਧ ਰਿਹਾ ਹੈ। ਪਰ ਜਦੋਂ ਇਹਨੂੰ ਪਤਾ, ਗੁਰਬਾਣੀ ਦੀ ਸਮਝ ਆਉਣੀ ਸ਼ੁਰੂ ਹੁੰਦੀ ਕਿ ਭਾਵ ਤੇਰੇ ਅੰਦਰ ਹੈਗਾ, ਤਾਂ ਫਿਰ ਇਹ ਭਰਮ ਨੂੰ ਛੱਡ ਕੇ ਪਰਮ ਪਦ ਵਾਲੇ ਦਾ ਜਿਹੜਾ ਇਹਦਾ ਮੂੰਹ ਹੋ ਜਾਂਦਾ ਹੈਗਾ। ਆਪੇ ਨੂੰ ਸਮਝਣਾ, ਇਹਨੂੰ ਗੁਰਦੁਆਰਾ ਕਹਿੰਦੇ ਹੈਗੇ। ਇਸ ਤਰ੍ਹਾਂ ਕਹਿੰਦੇ ਜਨਮ ਜਨਮ ਕੇ ਤੇਰੇ ਪਾਪ ਕੱਟੇ, ਅੰਤ ਪਰਮ ਪਦ ਵੀ ਪਾਵੇ। ਫਿਰ ਇਹ ਜਨਮ ਜਨਮ ਦੇ ਜਿਹੜੇ ਪਾਪ ਕਹਿੰਦੇ, ਜਨਮ ਜਨਮ ਕੀ ਇਸ ਮਨ ਕੋ ਮਰ ਲਾਗੀ, ਕਾਲਾ ਹਸਿਆ ਹੋ। ਹੁਣ ਹਰੇਕ ਜਨਮ ਵਿੱਚ ਇਹਨੇ ਹੁਕਮ ਦਾ ਵਿਰੋਧ ਕੀਤਾ ਹੈਗਾ, ਉਹਦੇ ਕਰਕੇ ਕਾਲਾ ਹੋਇਆ ਹੈਗਾ। ਹੁਕਮ ਦਾ ਵਿਰੋਧ ਛੱਡ ਦੇਵੇ ਤਾਂ ਸ਼ਬਦ ਨਾਲ ਧੋਤਾ ਜਾਵੇ, ਹੌਲੀ ਹੌਲੀ ਧੋਦਿਆਂ ਅੰਦਰੋਂ ਵਿੱਚ ਫਿਰ ਸੱਚ ਨਿਕਲ ਹੀ ਆਉਣਾ ਹੈਗਾ। ਪਰਮ ਪਦ ਵੀ ਨਹੀਂ ਪਾ ਸਕਦਾ ਹੈਗਾ। ਕਹਿੰਦੇ ਸਾਚ ਨਾਲ ਤੇਰਾ ਗੰਢ ਲੱਗੇ, ਗੁਰਮੁਖ ਸਦਾ ਸੰਭਾਲੇ। ਇਉਂ ਕਹੇ ਨਾਨਕ ਜੈ ਮਨ ਤੂੰ ਧਾਮਦਾ, ਤੈ ਹਰ ਤੇਰੇ ਸਦਾ ਨਾਲੇ। ਕਹਿੰਦੇ ਸੱਚ ਨਾਲ ਤੇਰਾ ਗੰਢ ਲੱਗੇ, ਜਦੋਂ ਹੁਕਮ ਦਾ ਵਿਰੋਧ ਛੱਡ ਕੇ ਇਹ ਸੱਚ ਨੂੰ ਸਮਝਣ ਲੱਗ ਜਾਏਗਾ, ਸੱਚ ਨਾਲ ਇਹਦਾ ਪ੍ਰੇਮ ਹੋ ਜਾਏਗਾ, ਸੱਚ ਇਹਨੂੰ ਚੰਗਾ ਲੱਗਣ ਲੱਗ ਜਾਏਗਾ, ਤਾਂ ਇਹਦੀ ਜਿਹੜੀ ਤਾਰ ਹੈ ਉਹ ਮਾਇਆ ਦੇ ਜਿਹੜੇ ਤਿੰਨ ਲੋਕ ਉਹਨਾਂ ਨੂੰ ਛੱਡ ਕੇ ਚੌਥੇ ਲੋਕ ਨਾਲ ਜੁੜ ਜਾਏਗੀ। ਇਸ ਤਰ੍ਹਾਂ ਜਿਹੜਾ ਇਹਦਾ ਮੁੱਖ ਗਿਆਨ ਵਾਲਾ ਮੁੱਖ ਹੋ ਜਾਊਗਾ ਤੇ ਸੱਚ ਨੂੰ ਫਿਰ ਸਦਾ ਇਹ ਅੱਗੇ ਤੋਂ ਅੱਗੇ ਗਿਆਨ ਇਹਦਾ ਵੱਧਦਾ ਜਾਏਗਾ। ਇਸ ਤਰ੍ਹਾਂ ਜੇ ਹੁਕਮ ਵਿੱਚ ਚੱਲੀਏ ਤਾਂ ਆਪਣੀ ਹੁਕਮ ਸੱਚ ਹੈ। ਸੱਚ ਹੁਕਮ ਤੁਮਾਰਾ, ਤਖਤ ਨਿਵਾਸੀ, ਆਵੇ ਨਾ ਜਾਵੇ ਮੇਰਾ ਪ੍ਰਭ ਨਾਸੀ। ਉਹ ਆਪਣਾ ਜਿਹੜਾ ਮੂਲ ਹੈਗਾ, ਉਹ ਮੂਲ ਹੁਕਮ ਦੇ ਨਾਲ ਜੜਿਆ ਹੈ। ਉਹ ਆਲਰੇਡੀ ਤਾਰ ਜਿਹੜੀ ਸੱਚ ਦੀ ਤਾਰ ਉਹਦੇ ਨਾਲ ਜੁੜੀ ਹੈ। ਤੇ ਜੇ ਉਹ ਹੁਕਮ ਦੇ ਵਿੱਚ ਚੱਲਦਾ, ਹੁਕਮੀ ਬੰਦਾ ਹੈਗਾ, ਤੇ ਆਪਾਂ ਵੀ ਧਿਆਨ ਜਿਹੜਾ ਉਹਦੇ ਵਿੱਚ ਲਾ ਦਈਏ ਤਾਂ ਇਹ ਤਿੰਨ ਤਾਰਾਂ ਜਿਹੜੀਆਂ ਹੈਗੀਆਂ, ਤਿੰਨ ਲੋਕ ਵਿੱਚ ਮਨ ਭੱਜਦਾ ਫਿਰਦਾ, ਇਹ ਤੇ ਸੱਚ ਇੱਕ ਹੋ ਸਕਦੇ ਹੈਗੇ। ਆਪਾਂ ਭਾਵ ਹੁਕਮ ਨਾਲ ਜੁੜ ਜਾਵਾਂਗੇ। ਜੇ ਜੁੜ ਗਏ ਤਾਂ ਫਿਰ ਇਹਦਾ ਜਿਹੜਾ ਧੌਣਾ ਬੰਦ ਹੋ ਸਕਦਾ ਹੈਗਾ। ਇਸ ਤਰ੍ਹਾਂ ਇਹਦੀ ਫਿਰ ਸੱਚ ਨਾਲ ਗੰਢ ਲੱਗ ਜਾਂਦੀ ਹੈਗਾ ਤੇ ਗਿਆਨ ਨੂੰ ਅੱਗੇ ਤੋਂ ਅੱਗੇ ਦਾ ਗਿਆਨ ਵੱਧਦਾ ਜਾਂਦਾ ਹੈਗਾ। ਸਾਧ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਰੋਜ਼ ਥੋੜਾ ਥੋੜਾ ਕਰਕੇ ਇਹਦਾ ਗਿਆਨ ਵੱਧਦਾ। ਇਸ ਤਰ੍ਹਾਂ ਗਿਆਨ ਨੂੰ ਸੰਭਾਲਦਾ ਹੈਗਾ। ਜਿਹੜਾ ਮੂਲ ਹੈ, ਗੁਪਤੇ ਬੁੱਝੇ ਜੁਗ ਚਤਵਾਰੇ, ਘਟ ਘਟ ਵਕਤ ਉਧਰ ਹਜ਼ਾਰੇ। ਹੁਣ ਜਿਹੜਾ ਬੁੱਝਣ ਵਾਲਾ ਅੰਦਰ ਹੈ, ਅੰਦਰ ਵਾਲਾ ਹੈਗਾ। ਮਨ ਤਾਂ ਸਿਰਫ ਉਹਨੂੰ ਬੋਲ ਕੇ ਜਾਂ ਧਿਆਨ ਨਾਲ ਗੁਰਬਾਣੀ ਦੇ ਸ਼ਬਦ ਦੀ ਸਮਝ ਦੀ ਦੋਨੇ ਇਕੱਠੇ ਵਿਚਾਰ ਕਰ, ਉਦੋਂ ਉਹਨੂੰ ਜਿਹੜਾ ਗਿਆਨ ਉਹਦਾ ਵੱਧਦਾ ਹੈਗਾ। ਉਹਦੀ ਸੱਚ ਨਾਲ ਇਹ ਕਹੇ ਨਾਨਕ ਜੈ ਮਨ ਤੂੰ ਧਾਮਦਾ। ਫਿਰ ਇਹਨੂੰ ਵੀ ਸਮਝ ਪੈ ਜਾਂਦੀ ਹੈ ਕਿ ਹਰ ਜਿਹੜਾ ਮੂਲ ਹੈ ਤੇਰਾ ਸੱਚ ਹੈਗਾ, ਉਹ ਤੇਰੇ ਨਾਲ ਹੀ ਹੈਗਾ। ਜਦੋਂ ਕਿਸੇ ਨੂੰ ਪਤਾ ਲੱਗ ਜਾਏ ਕਿ ਤੇਰੇ ਪਿੱਛੇ ਪੁਲਿਸ ਪਈ ਹੈਗੀ ਆ ਤਾਂ ਗਲਤ ਕੰਮ ਕਰ ਹੀ ਨਹੀਂ ਸਕਦਾ। ਇਸੇ ਤਰ੍ਹਾਂ ਜਦੋਂ ਇਸ ਜੀਵ ਨੂੰ ਆਪਣੇ ਮੂਲ ਦਾ ਗਿਆਨ ਹੁੰਦਾ, ਆਪਣੇ ਆਪੇ ਦਾ ਗਿਆਨ ਹੁੰਦਾ ਹੈ, ਤਾਂ ਫਿਰ ਇਹਨੂੰ ਸਮਝ ਆਉਂਦੀ ਕਿ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਈ। ਕਿ ਜੇ ਆਪਣੇ ਆਪ ਨੂੰ ਆਪਾਂ ਸਵਾਰਾਂਗੇ, ਆਪਣੀ ਅਗਿਆਨਤਾ ਨੂੰ ਅੰਦਰੋਂ ਕੱਢਾਂਗੇ ਤਾਂ ਸੱਚ ਨੂੰ ਲਵਾਂਗੇ। ਕਹਿੰਦੇ ਗੁਣ ਵਿਚਾਰੇ ਸੋ ਗਿਆਨੀ ਹੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਜੇ ਗੁਣਾਂ ਦੀ ਵਿਚਾਰ ਕਰਾਂਗੇ ਉਹ 'ਚੋਂ ਗਿਆਨ ਹੋਊਗਾ ਤੇ ਉਹ ਗਿਆਨ ਹੀ ਬਾਅਦ 'ਚ ਗੁਣ ਬਣਦਾ ਹੈ, ਜੇ ਕੋਈ ਗੁਣ ਤੁਹਾਨੂੰ ਚੰਗਾ ਲੱਗਿਆ ਹੈਗਾ। ਪਰ ਜੇ ਸੱਚ ਬੋਲਣਾ ਚੰਗਾ, ਫਿਰ ਆਪਾਂ ਸੱਚ ਬੋਲਣ ਤੋਂ ਪਿੱਛੇ ਪਤਾ ਨਹੀਂ ਕਿਉਂ ਹਟ ਰਹੇ ਹੈਗੇ। ਕਿਉਂਕਿ ਸੱਚ ਬੋਲਣਾ ਪਰਮੇਸ਼ਰ ਦਾ ਗੁਣ ਹੈਗਾ ਤੇ ਆਪਾਂ ਵੀ ਪਰਮੇਸ਼ਰ ਦੀ ਅੰਸ਼ ਹੈਗੀ, ਰਾਮ ਕੀ ਅੰਸ਼ ਹੈਗੇ। ਤੇ ਜੇ ਰਾਮ ਦੀ ਅੰਸ਼ ਹੈਗੀ ਤੇ ਜੇ ਆਪਾਂ ਸੱਚ ਬੋਲਾਂਗੇ ਤਾਂ ਆਪਾਂ ਵੀ ਸੱਚ ਸਰੂਪ ਹੋ ਸਕਦੇ ਹਾਂ। ਇਸ ਕਰਕੇ ਡਰਨ ਦੀ ਨਹੀਂ ਲੋੜ ਹੈਗੀ, ਸੱਚ ਬੋਲਣਾ ਚਾਹੀਦਾ ਹੈਗਾ। ਜਿਵੇਂ ਜਿਵੇਂ ਸੱਚ ਬੋਲਾਂਗੇ, ਸੱਚ ਬੋਲਣ ਦੀ ਆਦਤ ਪੈ, ਕਿਉਂਕਿ ਹੁਣ ਆਪਾਂ ਨੂੰ ਝੂਠ ਬੋਲਣ ਦੀ ਆਦਤ ਪਈ ਹੈ। ਕਈ ਵਾਰ ਤੁਸੀਂ ਦੇਖਿਆ ਹੋਊਗਾ ਕਿ ਉੱਥੇ ਝੂਠ ਬੋਲਣ ਦੀ ਲੋੜ ਵੀ ਨਹੀਂ ਹੁੰਦੀ, ਬਿਨਾਂ ਮਤਲਬ ਤੇ ਲੋਕ ਝੂਠ ਬੋਲੀ ਜਾਂਦੇ। ਇਸ ਕਰਕੇ ਜੇ ਆਪਾਂ ਸਮਝੀਏ ਕਿ ਜਿਹੜਾ ਆਪਣਾ ਮੂਲ ਉਹ ਸੱਚ ਹੈਗਾ
ਤੇ ਆਪਾਂ ਝੂਠ ਕਿਉਂ ਬੋਲਦੇ? ਉਹ ਦੇਖ ਰਿਹਾ ਹੈਗਾ, ਕਿਉਂਕਿ ਜਿਹੜਾ ਆਪਣੇ ਅੰਦਰ ਵੀ ਉਹੀ ਅਸਰ ਪੈਂਦਾ ਜੋ ਆਪਾਂ ਬਾਹਰ ਕਰਦੇ ਹਾਂ। ਜੋ ਅੰਦਰ ਆ ਉਹੀ ਬਾਹਰ ਕਰਨਾ ਚਾਹੀਦਾ ਹੈਗਾ, ਤਾਂ ਜਾ ਕੇ ਹੈਗਾ ਸੱਚ ਨਾਲ ਆਪਣੀ ਜਿਹੜੀ ਗੰਢ ਲੱਗ ਸਕਦੀ ਹੈ, ਸੱਚ ਨਾਲ ਪ੍ਰੀਤ ਪੈ ਸਕਦੀ ਹੈ। ਜਿਵੇਂ ਕਿ ਸੁਖਮਨੀ ਸਾਹਿਬ ਵਿਚਾਰਾਂ ਦਾ ਮਨ ਨਹੀਂ ਪ੍ਰੀਤ ਮੁੱਖੋਂ ਗੰਢ ਲਾਵਤ, ਕਹਿੰਦੇ ਅੰਦਰ ਤਾਂ ਪ੍ਰੀਤ ਨਹੀਂ ਹੈਗੀ ਤੇ ਉੱਪਰੋਂ ਬੜਾ ਨਾਟਕ ਕਰਦੇ ਵੀ ਸਾਡਾ ਗੁਰਬਾਣੀ ਦੇ ਨਾਲ ਬੜਾ ਪਿਆਰ ਹੈ। ਹੁਣ ਗੁਰਬਾਣੀ ਸੱਚੀ ਹੈ ਤੇ ਫਿਰ ਆਪਾਂ ਸਿੱਖ ਸੱਚ ਕਿਉਂ ਨਹੀਂ ਬੋਲਦੇ? ਜੇ ਸੱਚ ਨਹੀਂ ਬੋਲਦੇ ਤਾਂ ਆਪਣੀ ਗੁਰਬਾਣੀ ਦੇ ਨਾਲ ਪ੍ਰੀਤ ਨਹੀਂ ਹੈ, ਗੁਰਬਾਣੀ ਦੇ ਨਾਲ ਆਪਣੀ ਗੰਢ ਨਹੀਂ ਲੱਗੀ ਹੋਈ ਹੈਗੀ। ਆਪਾਂ ਝੂਠੀ ਮੁੱਠੀ ਪਹਿਰਾਵਾ ਪਾ ਕੇ ਜਿਹੜਾ ਦਿਖਾਵਾ ਕਰਦੇ ਹਾਂ, ਆਪਣੇ ਆਪ ਨੂੰ ਸਮਝ ਕੇ ਦੇਖਣਾ ਹੈਗਾ ਕਿ ਗੁਰਬਾਣੀ ਜਿੱਦਾਂ ਕਰਦੇ ਉਦੋਂ ਮੈਂ ਕਰਦਾ, ਜੇ ਕਰਦਾ ਤਾਂ ਸਹੀ ਹੈ, ਜੇ ਨਹੀਂ ਕਰਦਾ ਫਿਰ ਉਹ ਸਿੱਖ ਨਹੀਂ ਹੈਗਾ। ਇਸ ਕਰਕੇ ਆਪਾਂ ਨੂੰ ਗੁਰਬਾਣੀ ਨੂੰ ਸਮਝਣ ਦੀ ਲੋੜ ਹੈ। ਸਤਿਗੁਰ ਮਿਲਿਆ ਧਾਵਤ ਥਮਿਆ ਨਿਜ ਘਰ ਵਸਿਆ ਆਏ, ਨਾਮ ਬਿਹਾਜੇ ਨਾਮ ਲੈ ਨਾਮੇ ਰਹੇ ਸਮਾਏ। ਹੁਣ ਜੇ ਕਿਸੇ ਨੂੰ ਸੱਚ ਦਾ ਗਿਆਨ ਮਿਲਿਆ ਹੈਗਾ ਤਾਂ ਹੀ ਉਹਦਾ ਜਿਹੜਾ ਬਾਹਰਮੁਖੀ ਧਿਆਨ ਉਹ ਥੰਮਿਆ ਹੈਗਾ, ਤਾਂ ਹੀ ਉਹ ਨਿਜ ਘਰ ਵਿੱਚ ਵਸਿਆ ਹੈਗਾ। ਜੇ ਕੋਈ ਬਾਹਰ ਮੱਥੇ ਟੇਕਦਾ ਫਿਰਦਾ, ਕੋਈ ਬੱਸ ਭਰ ਕੇ ਕਿਤੇ ਲਈ ਜਾਂਦਾ ਹੈਗਾ ਤੇ ਉੱਪਰੋਂ ਨਾਟਕ ਕਰਦਾ ਮੈਂ ਬੜਾ ਧਾਰਮਿਕ ਹੈਗਾ, ਬਾਹਰਮੁਖੀ ਸਾਰੇ ਜੇ ਕਰਮ ਕਾਂਡ ਕਰਦਾ ਹੈਗਾ, ਇਹਦਾ ਮਤਲਬ ਉਹਨੂੰ ਸੱਚ ਦਾ ਗਿਆਨ ਨਹੀਂ ਮਿਲਿਆ ਹੈਗਾ, ਉਹਦਾ ਮਨ ਨਹੀਂ ਥੰਮਿਆ ਹੈਗਾ ਤੇ ਨਾ ਉਹਦਾ ਆਪਣੇ ਮੂਲ ਵਿੱਚ ਵਾਸਾ ਹੈਗਾ, ਸੱਚ ਵਿੱਚ ਵਾਸਾ ਹੈਗਾ। ਇਸ ਕਰਕੇ ਬਾਹਰਮੁਖੀ ਧਿਆਨ ਵਾਲੇ ਨੂੰ ਨਹੀਂ ਕਿਹਾ ਜਾ ਸਕਦਾ ਕਿ ਉਹਨੂੰ ਸੱਚ ਦਾ ਗਿਆਨ ਮਿਲਿਆ ਹੈਗਾ। ਜਿਹਨੂੰ ਸੱਚ ਦਾ ਗਿਆਨ ਮਿਲਿਆ ਹੁੰਦਾ ਹੈਗਾ ਉਹ ਨਾਮ ਦਾ ਹੀ ਵਪਾਰ ਕਰਦਾ ਹੈਗਾ, ਨਾਮ ਹੀ ਲੈਂਦਾ ਹੈਗਾ ਤੇ ਨਾਮ ਦੇ ਵਿੱਚ ਹੀ ਸਮਾਇਆ ਰਹਿੰਦਾ ਹੈਗਾ। ਹੁਣ ਨਾਮ ਵਿਆਜ ਦਾ ਕੀ ਮਤਲਬ? ਨਾਮ ਜਿਹੜਾ ਹੈਗਾ ਗੁਰ ਗਿਆਨ ਪਦਾਰਥ ਨਾਮ ਹੈਗਾ। ਹੁਣ ਸੱਚ ਦਾ ਗਿਆਨ ਨਾਮ ਹੈ, ਫਿਰ ਉਹਦਾ ਮਤਲਬ ਨਾਮ ਦੇ ਵਿੱਚ ਹੀ ਆਪਣਾ ਧਿਆਨ ਰੱਖਦਾ, ਗਿਆਨ ਵਿੱਚ, ਗਿਆਨ ਨੂੰ ਸਮਝਣ ਵਿੱਚ, ਸਮਝਾਉਣ ਵਿੱਚ, ਉਹਦੇ ਹੁਕਮ ਵਿੱਚ ਚੱਲਣ ਵਿੱਚ ਹੀ ਵਿਸ਼ਵਾਸ ਰੱਖਦਾ ਹੈ। ਇਸ ਤਰ੍ਹਾਂ ਨਾਮ ਦੇ ਵਿੱਚ ਹੁਕਮੇ ਆਵੇ ਹੁਕਮੇ ਜਾਏ ਹੁਕਮੇ ਰਹਿ ਸਮਾਏ, ਹੁਕਮ ਕਹਿ ਲਓ ਨਾਮ ਕਹਿ ਲਓ ਇੱਕੋ ਗੱਲ ਹੈ। ਤੇ ਇਸ ਤਰ੍ਹਾਂ ਹੁਕਮ ਵਿਹਾਜ ਦਾ ਮਤਲਬ ਹੁਕਮ ਦੀ ਵਿਆਖਿਆ, ਨਾਮ ਲੈ ਫਿਰ ਉਹਦੇ ਵਿੱਚੋਂ ਗਿਆਨ ਮਿਲਦਾ ਹੈ ਅੱਗੇ ਤੋਂ ਅੱਗੇ, ਭਾਵ ਹੁਕਮ ਦੇ ਵਿੱਚ ਚੱਲਦਾ ਹੈਗਾ ਤੇ ਹੁਕਮ ਦੇ ਵਿੱਚ ਫਿਰ ਐਂਡ ਵਿੱਚ ਸਮਾ ਜਾਂਦਾ ਹੈਗਾ। ਧਾਵਤ ਥੰਮਿਆ ਸਤਿਗੁਰ ਮਿਲੀਐ ਦਸਮ ਦੁਆਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਸਭ ਜਗਤ ਥੰਮ ਰਹਾਇਆ। ਜਦੋਂ ਮਨੋਂ ਧਾਵਤ ਥੰਮ ਜਾਂਦਾ, ਬਾਹਰਮੁਖੀ ਧਿਆਨ ਤੇ ਜਦੋਂ ਅੰਤਰਮੁਖੀ ਧਿਆਨ ਹੋ ਜਾਂਦਾ ਹੈਗਾ, ਉਹਨੂੰ ਸਤਿਗੁਰ ਮਿਲ ਜਾਂਦਾ, ਉਹਨੂੰ ਸੱਚ ਦਾ ਗਿਆਨ ਮਿਲ ਜਾਂਦਾ ਹੈਗਾ ਤੇ ਉਦੋਂ ਸਮਝੋ ਕਿ ਉਹਨੇ ਦਸਮ ਦੁਆਰ ਦੀ ਉਹਨੂੰ ਸਮਝ ਆ ਗਈ ਹੈਗੀ। ਜੇ ਸੱਚ ਦਾ ਗਿਆਨ ਮਿਲ ਰਿਹਾ ਹੈ ਤਾਂ ਹੀ ਦਸਵਾਂ ਦੁਆਰ ਪਾਇਆ ਹੈ, ਤੇ ਜੇ ਮਾਇਆ ਦਾ ਗਿਆਨ ਲੈ ਰਿਹਾ ਹੈ ਤੇ ਮਾਇਆ ਨੂੰ ਸਮਝ ਰਿਹਾ ਹੈ, ਮਾਇਆ ਦੇ ਪਿੱਛੇ ਭੱਜ ਰਿਹਾ, ਮਾਇਆ ਦੀਆਂ ਚੀਜ਼ਾਂ ਦੀ ਗੱਲ ਕਰਦਾ ਹੈ ਤੇ ਫਿਰ ਉਹ ਤ੍ਰਿਕੁਟੀ ਵਿੱਚ ਦਸਮ ਦੁਆਰ ਵਿੱਚ ਨਹੀਂ ਹੈ। ਇੱਥੇ ਇਹ ਗੱਲ ਸਪਸ਼ਟ ਕੀਤੀ ਗਈ ਹੈ। ਦਸਮ ਦੁਆਰ ਕਹਿੰਦੇ ਦਸਮ ਦੁਆਰ ਅਪਰ ਅਪਾਰਾ ਪਰਮ ਕੀ ਘਾਟੀ, ਤਾਂ ਪਰਮ ਪੁਰਖ ਦੀ ਘਾਟੀ ਹੈਗੀ ਆ। ਉੱਥੇ ਸੱਚ ਵੀ ਸੱਚ ਹੈ, ਉੱਥੇ ਸੱਚੋ ਹੀ ਸੱਚ ਨਿਬੜੇ ਚੁਣ ਵੱਖ ਕੜੇ ਜੇ ਜਮਾਲਿਆ, ਜੇ ਜਮਾਲਿਆਂ ਦਾ ਤਾਂ ਉੱਥੇ ਕੋਈ ਜਾਣਦਾ ਤੁਕੇ ਨਹੀਂ ਬਣਦੀ, ਨਾ ਉੱਥੇ ਜਾ ਹੀ ਸਕਦੇ। ਕਹਿੰਦੇ ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਉੱਥੇ ਅੰਮ੍ਰਿਤ ਭੋਜਨ ਮਿਲਦਾ ਹੈਗਾ, ਸੱਚ ਦਾ ਗਿਆਨ ਮਿਲਦਾ ਹੈਗਾ ਤੇ ਜਿਹੜੀ ਸਹਿਜ ਧੁਨੀ ਬਿਨਾਂ ਕੰਨਾਂ ਤੋਂ ਸ਼ਬਦ ਸੁਣਾਈ ਦਿੰਦਾ ਹੈਗਾ। ਇਸ ਸ਼ਬਦ ਦੇ ਦੁਆਰਾ ਜਿਹੜਾ ਸਾਰਾ ਸੰਸਾਰ ਬੰਨ੍ਹ ਕੇ ਰੱਖਿਆ ਹੋਇਆ, ਹੁਕਮ ਦੇ ਵਿੱਚ ਚੱਲਦੇ ਆ ਤੇ ਹੁਕਮ ਦੇ ਨਾਲ ਫਿਰ ਜੁੜੇ ਹੋਏ ਹੀ ਆ। ਤੈ ਅਨੇਕ ਵਾਜੇ ਸਦਾ ਆਨੰਦ ਹੈ, ਸੱਚੇ ਰਹਿਆ ਸਮਾਏ, ਇਹੋ ਕਹੇ ਨਾਨਕ ਸਤਿਗੁਰ ਮਿਲੀਏ ਧਾਵਤ ਥੰਮਿਆ ਨਿਜ ਘਰ ਵਸਿਆ ਆਏ। ਤੇ ਅਨੇਕ ਵਾਜੇ ਵੱਜਦੇ ਆ ਤੇ ਸਦਾ ਆਨੰਦ ਹੈਗਾ ਤੇ ਸੱਚੇ ਦੇ ਨਾਲ ਹੀ ਜਿਹੜਾ ਸਮਾਏ ਹੋਏ। ਇੱਥੇ ਨਾਨਕ ਜੀ ਕਹਿੰਦੇ ਹਨ ਕਿ ਜਿਹੜਾ ਸੱਚ ਦੇ ਗਿਆਨ ਨੂੰ ਮਿਲਿਆ ਹੈ, ਬਾਹਰਮੁਖੀ ਦਾ ਧਿਆਨ ਉਹ ਅੰਤਰਮੁਖੀ ਹੋ ਜਾਂਦਾ ਤੇ ਉਹ ਨਿਜ ਘਰ ਵਸ ਜਾਂਦਾ। ਹੁਣ ਅਨੇਕ ਵਾਜੇ, ਇਹਨਾਂ ਨੇ 5 ਵਾਜੇ ਸੁਣਾਉਣੇ ਸ਼ੁਰੂ ਕਰ ਦਿੱਤੇ, ਆਹ ਆਵਾਜ਼ ਸੁਣਦੀ ਆ, ਉਹ ਆਵਾਜ਼ ਸੁਣਦੀ ਹੈ। ਕੋਈ ਵੀ ਆਵਾਜ਼ ਇੰਸਟਰੂਮੈਂਟ ਦੀ ਹੈਗੀ ਉਹ ਦੋ ਚੀਜ਼ਾਂ ਦੇ ਟਕਰਾਉਣ ਤੋਂ ਪੈਦਾ ਹੁੰਦੀ ਹੈ। ਉਹਨੂੰ ਹੀ ਕੋਈ ਵੀ ਚੀਜ਼ ਨੂੰ ਜਿਹੜਾ ਹੈਗਾ ਮਾਇਆਵੀ ਇੰਸਟਰੂਮੈਂਟ ਜਿਹੜੇ ਹੈਗੇ ਉਹਨੂੰ ਮਤਲਬ ਡਿਟੈਕਟ ਕਰ ਸਕਦੇ। ਹੁਣ ਇਸੇ ਤਰ੍ਹਾਂ ਜੇ ਆਪਾਂ ਨੂੰ ਕੰਨਾਂ ਦੁਆਰਾ ਅੱਜ ਗਿਆਨ ਦੇ ਜਿਹੜੇ ਮਿਲੇ ਹੈ, ਇਹਨਾਂ ਦੁਆਰਾ ਕੋਈ ਵੀ ਚੀਜ਼ ਸੁਣਾਈ ਦਿੰਦੀ ਹੈ ਤਾਂ ਮਾਇਆ ਦੀ ਹੈ। ਪਰ ਜਦੋਂ ਇਹਨਾਂ ਤੋਂ ਉੱਪਰ ਉੱਠ ਜਾਂਦਾ ਹੈ, ਜਦੋਂ ਧਿਆਨ ਨਾਲ ਸੁਣਦਾ ਹੈ, ਉੱਥੇ ਫਿਰ ਸਿਰਫ ਸ਼ਬਦ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਉੱਥੇ ਸਿਰਫ ਸ਼ਬਦ ਸੁਣਦਾ ਹੈਗਾ। ਸੱਚ ਦਾ ਗਿਆਨ ਜਿਵੇਂ ਗੁਰਬਾਣੀ ਦਾ ਉਪਦੇਸ਼ ਭਗਤਾਂ ਨੇ ਸੁਣਿਆ ਹੈਗਾ ਤੇ ਗੁਰੂਆਂ ਨੇ ਸੁਣਿਆ, ਉਹ ਸੁਣ ਕੇ ਵਿਆਖਿਆ ਕੀਤੀ ਹੈ। ਜੇ ਕਿਸੇ ਨੂੰ ਇਹ ਸ਼ਬਦ ਸੁਣਦਾ ਹੈਗਾ, ਇਹਨੂੰ ਅਨੇਕ ਵਾਜੇ ਕਿਹਾ ਗਿਆ ਹੈ। ਇਹਦੇ ਵਿੱਚ ਹਰ ਇੱਕ ਤਰ੍ਹਾਂ ਦਾ ਗਿਆਨ ਹੈਗਾ ਤੇ ਜੇ ਕਿਸੇ ਨੂੰ ਇਹ ਸੁਣਦਾ ਹੈ ਤਾਂ ਫਿਰ ਗੁਰਬਾਣੀ ਦੀ ਵਿਆਖਿਆ ਕਰਦਾ ਹੈ।
ਨਾ ਕਿ ਉਹ ਚੰਦ ਤੇ ਜਾਣ ਦੀ ਜਾਂ ਸੂਰਜ ਤੇ ਜਾਣ ਦੀ ਜਾਂ ਇਹ ਜਿਹੜੀਆਂ ਰੂਹਾਂ ਨੂੰ ਮਿਲਣ ਦੀ ਗੱਲ ਨਹੀਂ ਕਰਦਾ ਹੈਗਾ। ਇਸ ਕਰਕੇ ਇੱਕ ਸਵੱਟੀ ਹੈਗੀ ਆ ਤੇ ਅਨੇਕ ਵਾਜੇ ਸਦਾ ਆਨੰਦ ਹੈ, ਉਹਨਾਂ ਦੇ ਅੰਦਰ ਸਦਾ ਆਨੰਦ ਰਹਿੰਦਾ ਹੈਗਾ ਤੇ ਸੱਚੇ ਵਿੱਚ ਸਮਾਏ ਹੁੰਦੇ, ਸੱਚੇ ਦੇ ਵਿੱਚ ਸਮਾਏ, ਹੁਕਮ ਦੇ ਵਿੱਚ ਸਮਾਏ ਰਹਿੰਦੇ ਆ। ਤੇ ਉਹ ਦੱਸਦੇ ਨਹੀਂ ਫਿਰ ਵੀ ਉੱਥੇ ਇੱਦਾਂ ਤੇ ਉੱਥੇ ਇੱਦਾਂ ਨਹੀਂ ਹੈਗਾ। ਜੋ ਇਹ ਦੱਸ ਰਿਹਾ ਸਭ ਮਾਇਆ ਹੈਗੀ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਧਿਆਨ ਬਾਹਰ ਮੁਖੀ ਹੈ। ਨਾਨਕ ਜੀ ਕਹਿੰਦੇ ਹਨ ਕਿ ਜਿਹਨੂੰ ਸੱਚ ਦਾ ਗਿਆਨ ਮਿਲਿਆ ਹੈ ਉਹਦਾ ਜਿਹੜਾ ਮਨ ਬਾਹਰ ਭੱਜਣ ਤੋਂ ਹਟ ਜਾਂਦਾ ਤੇ ਨਿਜ ਕਰੋ ਬਸ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗਵਾਨ। ਕਿ ਜਿਹੜਾ ਮਨ ਹੈਗਾ ਇਹ ਜੋਤ ਦਾ ਸਰੂਪ ਹੈਗਾ ਤੇ ਜੋਤ ਜਿਹੜੀ ਸੱਚ ਹੈਗੀ ਆ ਤੇ ਇਹਨੂੰ ਹੀ ਪਛਾਣਨਾ ਹੈਗਾ। ਮੂਲ ਪਛਾਣਨ ਦਾ ਮਤਲਬ ਹੈਗਾ ਆਪਣੇ ਆਪ ਨੂੰ ਸਮਝਣਾ। ਹੁਣ ਮਨ ਵਿੱਚ ਕੀ ਹੈ? ਗੁਰਬਾਣੀ ਵਿੱਚ ਮਨ ਝੂਠਾ ਜਮ ਜੋਹਿਆ, ਔਗਣ ਚੱਲੇ ਨਾਲੀ, ਮਨ ਮੇ ਮਨ ਉਲਟੋ ਮਰੇ, ਜੇ ਗੁਣ ਹੋਵੇ ਨਾਲੀ। ਮਨ ਜਿਹੜਾ ਹੈਗਾ ਇਹਦਾ ਜੇ ਧਿਆਨ ਮਾਇਆ ਵਿੱਚ ਤੇ ਔਗਣ ਆ ਰਿਹਾ ਹੈਗਾ, ਝੂਠਾ ਹੈਗਾ। ਪਰ ਜੇ ਇਹ ਬਾਹਰਮੁਖੀ ਧਿਆਨ ਨੂੰ ਛੱਡ ਕੇ ਗੁਰਬਾਣੀ ਦੇ ਉਪਦੇਸ਼ ਨੂੰ ਲੈਣਾ ਸ਼ੁਰੂ ਕਰ ਦੇਵੇ, ਸਮਝਣਾ ਸ਼ੁਰੂ ਕਰ ਦੇਵੇ, ਮਨ ਮੇ ਮਨ ਉਲਟੋ ਮਰੇ, ਫਿਰ ਉਲਟ ਜਾਂਦਾ ਹੈ ਤੇ ਸੱਚ ਨਾਲ ਜੁੜ ਜਾਂਦਾ ਹੈ, ਮਾਇਆ ਦੀਆਂ ਛਾਵਾਂ ਛੱਡ ਦਿੰਦਾ ਹੈ ਤਾਂ ਗੁਣ ਪੈਦਾ ਕਰ ਲੈਂਦਾ ਹੈ ਤੇ ਇਹ ਹੀ ਫਿਰ ਜਿਹੜਾ ਆਪ ਹੈਗਾ ਇਹ ਸੱਚ ਸਰੂਪ ਬਣ ਜਾਂਦਾ ਹੈਗਾ। ਜੋਤ ਜਿਹੜੀ, ਹੁਣ ਜੋਤ ਨੂੰ ਸਮਝਣ ਦਾ ਹੈ ਕਿ ਜਿਹੜਾ ਕਿਸੇ ਦਾ ਵੀ ਗਿਆਨ ਹੈਗਾ ਉਹ ਜੋਤ ਹੈ। ਕਹਿੰਦੇ ਨਹੀਂ ਕਿ ਇਹਦੀ ਜੋਤ ਥੋੜੀ, ਇਹਦਾ ਗਿਆਨ ਥੋੜਾ ਹੈਗਾ। ਇਸ ਕਰਕੇ ਜੇ ਕਿਸੇ ਨੂੰ ਫਿਜ਼ੀਕਲ ਫਾਰਮ ਵਿੱਚ ਹੈਗਾ ਉਹ ਸਰੀਰ ਹੈਗਾ, ਪਰ ਜਿਹੜਾ ਉਹਦੇ ਅੰਦਰ ਜਿਹੜੀ ਜੋਤ ਹੈਗੀ, ਜਿਹੜਾ ਉਹਦੇ ਅੰਦਰ ਗਿਆਨ ਹੈਗਾ, ਜੇ ਤਾਂ ਮਾਇਆ ਦਾ ਗਿਆਨ ਹੈ ਤਾਂ ਅਗਿਆਨ ਹੈ, ਪਰ ਜੇ ਸੱਚ ਦਾ ਗਿਆਨ ਹੈ ਤੇ ਉਹ ਸੱਤ ਨਾਲ। ਜਿਹੜਾ ਸੱਤ ਦਾ ਮਤਲਬ ਹੈਗਾ ਸੱਚ, ਜਿਹੜਾ ਉਹਦੀ ਹੋਂਦ ਹੈ, ਸੱਚ ਸਦਾ ਰਹਿਣ ਵਾਲੀ ਚੀਜ਼ ਹੈ। ਇਸੇ ਤਰ੍ਹਾਂ ਜਿਹੜੀ ਆਪਣੀ ਆਤਮਾ ਹੈ, ਆਪਣਾ ਮੂਲ, ਉਹਨੂੰ ਰਾਮ ਕਹਿ ਲਓ, ਉਹ ਸੱਚ ਹਮੇਸ਼ਾ ਰਹਿਣ ਵਾਲਾ ਹੈ। ਸਿਰਫ ਉਹਦਾ ਧਿਆਨ ਬਾਹਰਮੁਖੀ ਹੋਣ ਕਰਕੇ ਇਹ ਮਨ ਜਿਹੜਾ ਮਾਇਆ ਵਿੱਚ ਲੱਗਣ ਕਰਕੇ ਇਹ ਸਰੀਰ ਧਾਰਨ ਕੀਤਾ ਹੈਗਾ। ਪਰ ਜੇ ਬਾਹਰਮੁਖੀ ਧਿਆਨ ਨੂੰ ਛੱਡ ਕੇ ਆਪਣਾ ਮੂਲ ਪਛਾਣ ਲਵੇ ਕਿ ਮੈਂ ਸੱਚ ਸਰੂਪ ਹਾਂ, ਇਹ ਸੱਚ ਦੇ ਆਧਾਰ ਤੇ ਆਪਣਾ ਜੀਵਨ ਬਤੀਤ ਕਰੇ, ਹੁਕਮ ਦੇ ਆਧਾਰ ਤੇ, ਫਿਰ ਉਹ ਹੀ ਰੂਪ ਧਾਰਨ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੁੰਦਾ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨੁਖ ਦੇਹਾ। ਫਿਰ ਇਹ ਵੀ ਸੱਚ ਸਰੂਪ ਬਣ ਜਾਂਦਾ, ਸਿਰਫ ਇਹਨੂੰ ਔਗਣ ਛੱਡਣ ਦੀ ਲੋੜ ਹੈਗੀ। ਕਹਿੰਦੇ ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗਵਾਨ। ਇੱਥੇ ਇਹ ਕਿਹਾ ਗਿਆ ਕਿ ਜਿਹੜਾ ਮੂਲ ਹੈ ਤੇਰਾ ਉਹ ਤੇਰੇ ਨਾਲ ਹੀ ਹੈਗਾ ਤੇ ਗਿਆਨ ਵਾਲੀ ਮੱਤ ਲੈ ਲਾ ਤੇ ਸੱਚ ਦਾ ਫਿਰ ਜਿਹੜਾ ਰੰਗ ਜਿਹੜਾ ਤੇਰਾ ਨਾ ਉਹ ਪੱਕਾ ਰੰਗ ਮਜੀਠ ਕਾ ਆ ਜਾਊਗਾ, ਫਿਰ ਤੇਰਾ ਪੱਕਾ ਰੰਗ ਹੋ ਜਾਊਗਾ। ਮਨ ਤੇ ਹਰ, ਜਦੋਂ ਕਿ ਮਨ ਦਾ ਧਿਆਨ ਹੈ ਕਿ ਹਰ ਜੀਵ ਗੁਫਾ ਅੰਦਰ ਰੱਖਿਆ ਹੈਗਾ, ਹਰ ਨੇ ਆਪਣਾ ਧਿਆਨ ਗੁਫਾ ਵਿੱਚ ਰੱਖਿਆ, ਗੁਫਾ ਮੁੱਦਰ ਕੁਟੀ ਵਿੱਚ ਰੱਖ ਕੇ ਉਹ ਸੰਸਾਰ ਨਾਲ ਜੁੜਦਾ ਹੈਗਾ। ਨਰਪਤੀ ਇੱਕ ਸਿੰਘਾਸਣ ਸੋਇਆ, ਸੁਪਨੇ ਭੈ ਭਿਖਾਰੀ। ਸੁਪਨਾ ਹੀ ਦੇਖ ਰਿਹਾ ਹੈਗਾ, ਸੁਪਨੇ ਦੇ ਕਰਕੇ ਸੰਸਾਰ ਨੂੰ ਸੱਚਾ ਲੱਗਦਾ ਹੈ ਤੇ ਉਹਦੇ ਕਰਕੇ ਦੁਖੀ ਹੋ ਰਿਹਾ ਹੈਗਾ। ਪਰ ਜਦੋਂ ਇਹ ਆਪਣੇ ਮੂਲ ਨਾਲ ਜੁੜ ਜਾਂਦਾ ਹੈਗਾ, ਗਿਆਨ ਵਾਲੀ ਮੱਤ ਲੈ ਲੈਂਦਾ, ਗੁਰਮਤ ਲੈ ਲੈਂਦਾ ਹੈਗਾ, ਜਿਵੇਂ ਕਿ ਗੁਰਬਾਣੀ ਦਾ ਬਚਨ ਹੈਗਾ, ਕਹਿੰਦੇ ਆਪ ਗਿਆ ਭਰਮ ਭਉ ਗਿਆ, ਜਨਮ ਮਰਨ ਦੁਖ ਜਾਏ, ਗੁਰਮਤੀ ਅਲਖ ਲਿਖਾਈ ਹੈ, ਉਤਮ ਮਤ ਤਰਾਏ। ਜਦੋਂ ਹੰਕਾਰ ਅੰਦਰੋਂ ਚਲੇ ਜਾਂਦਾ, ਅਗਿਆਨਤਾ ਅੰਦਰੋਂ ਚਲੇ ਜਾਂਦੀ ਹੈ, ਫਿਰ ਜਨਮ ਮਰਨ ਦਾ ਦੁੱਖ ਜਾਂਦਾ ਹੈ। ਤੇ ਜਿਹੜੀ ਗੁਰਮਤ ਦੀ ਗਿਆਨ ਹੈਗਾ, ਵਿਵੇਕ ਬੁੱਧ ਹੈਗਾ, ਇਹ ਉੱਤਮ ਮਤ ਹੈਗੀ ਹੈ। ਇਹਦੇ ਨਾਲ ਫਿਰ ਆਪਾਂ ਅਲੱਖ ਜਿਹੜਾ ਹੈਗਾ, ਆਪਣਾ ਜਿਹੜਾ ਮੂਲ ਹੈ ਉਹ ਅਲੱਖ ਹੈਗਾ। ਜਿਹੜੀ ਜੋਤ ਅਲੱਖ ਉਹ ਦੇਖਣ ਵਾਲੀ ਚੀਜ਼ ਥੋੜ੍ਹਾ ਹੈ। ਹੁਣ ਜੇ ਕਿਸੇ ਕੋਲ ਗਿਆਨ ਹੈਗਾ, ਜੋ ਚੁੱਪ ਕਰਕੇ ਬੈਠਾ ਤੁਹਾਨੂੰ ਥੋੜ੍ਹਾ ਪਤਾ ਹੈ ਕੌਣ ਹੈ, ਪਰ ਜੇ ਉਹਦੇ ਕੋਲ ਡਾਕਟਰੀ ਦਾ ਗਿਆਨ ਹੈਗਾ, ਲਾਇਰ ਹੈ, ਵੀ ਉਹਦੇ ਕੋਲ ਗਿਆਨ ਹੈ, ਉਹਦਾ ਕੋਈ ਸਰੂਪ ਨਹੀਂ ਹੈ, ਪਰ ਜਦੋਂ ਉਹ ਬੋਲੇਗਾ, ਬੋਲਣ ਤੋਂ ਪਤਾ ਲੱਗੇਗਾ ਕਿ ਉਹਦੇ ਕੋਲ ਕਿਹੜਾ ਗਿਆਨ ਹੈਗਾ। ਇਸ ਤਰ੍ਹਾਂ ਜਿਹੜਾ ਜੋਤ ਹੈ ਉਹ ਅਲੱਖ ਹੈ, ਉਹਨੂੰ ਲਿਖਿਆ ਨਹੀਂ ਜਾ ਸਕਦਾ, ਉਹਨੂੰ ਸਮਝਿਆ ਹੀ ਜਾ ਸਕਦਾ ਹੈ। ਇਸ ਕਰਕੇ ਆਪਾਂ ਆਪਣੇ ਆਪ ਜਿਹੜਾ ਅਲੱਖ ਨੂੰ ਲਿਖਣਾ ਹੈਗਾ, ਆਪਾਂ ਅਲੱਖ ਹੀ ਹੈਗੇ, ਆਪਾਂ ਦੇਖਣ ਵਾਲੀ ਚੀਜ਼ ਨਹੀਂ ਹੈਗੀ ਹੈ ਕਿ ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ। ਜਿਹੜਾ ਸਰੀਰ ਹੈ ਤੇ ਇੱਕ ਫਿਜ਼ੀਕਲ ਬੋਡੀ ਹੈ, ਪਰ ਉਹ ਜੋਤ ਜਿਹੜੀ ਹੈਗੀ ਹੈ ਉਹਨੂੰ ਇਹ ਮਿਲੀ ਹੈ, ਗਿਆਨ ਅੰਦਰੇ ਮਿਲੇ ਹੈ ਗਿਆਨ ਲੈਣ ਦੇ ਨਾਲ। ਪਰ ਜਿਹੜਾ ਹਰ ਹੈ, ਜਿਹੜਾ ਵਿੱਚ ਮੂਲ ਹੈ, ਉਹ ਨਿਰਾਕਾਰ ਸਰੂਪ, ਜਿਵੇਂ ਕਿ ਗੁਰਬਾਣੀ ਦਾ ਵਚਨ ਹੁੰਦਾ, ਨਿਰਾਕਾਰ ਆਕਾਰ ਹੈ ਆਪੇ, ਆਪੇ ਭਰਮ ਭੁਲਾਏ। ਸਾਰਿਆਂ ਦਾ ਸਰੂਪ ਜਿਹੜਾ ਅੰਦਰਲਾ ਉਹ ਨਿਰਾਕਾਰ ਹੈ, ਨਿਰਾਕਾਰ ਹੈ ਪਰ ਨਿਰੰਕਾਰ ਨਹੀਂ ਹੈ। ਨਿਰਾਕਾਰ ਦਾ ਮਤਲਬ ਹੁੰਦਾ ਜਿਹਦੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਉਹ ਦੋ ਹੋਇਆ ਹੈਗਾ। ਅੱਧਾ ਧਿਆਨ ਉਹਦਾ ਕਹਿ ਲਓ ਕਿ ਸਾਹ ਲੈਣ ਵਿੱਚ ਹੈ ਤੇ ਅੱਧਾ ਧਿਆਨ ਉਹ ਮਾਇਆ ਵਿੱਚ ਫਸਿਆ ਹੋਇਆ ਹੈਗਾ, ਮਾਇਆ ਵਿੱਚ ਧਿਆਨ ਲੱਗਿਆ ਹੋਇਆ, ਉਹਦੇ ਕਰਕੇ ਦੁਖੀ ਹੈਗਾ। ਪਰ ਜਦੋਂ ਇਹ ਆਪਣੇ ਆਪ ਨੂੰ ਸਮਝਦਾ ਹੈਗਾ ਤੇ ਹੌਲੀ ਹੌਲੀ ਇਹ ਵੀ ਆਪਣਾ ਮੂਲ ਨੂੰ ਪਛਾਣ ਲੈਂਦਾ। ਕਹਿੰਦੇ ਮੂਲ ਪਛਾਣੇ ਤਾਂ ਸੋ ਜਾਣੇ,
ਮਰਨ ਜੀਵਨ ਕੀ ਸੋਝੀ ਹੋਈ, ਗੁਰ ਪ੍ਰਸਾਦੀ ਏਕੋ ਜਾਣੇ ਤਾਂ ਦੂਜਾ ਭਾਵ ਨਾ ਹੋਈ। ਮੂਲ ਨੂੰ ਜਦੋਂ ਪਛਾਣ, ਕਿਉਂਕਿ ਮੂਲ ਤਾਂ ਸੱਚ ਹੈਗਾ, ਤਾਂ ਫਿਰ ਆਪਣੇ ਮੂਲ ਨੂੰ ਜਦੋਂ ਜਾਣ ਲੈਂਦਾ ਹੈ ਫਿਰ ਇਹ ਮਰਨ ਜੀਵਨ ਦੀ ਸੋਝੀ ਹੁੰਦੀ ਹੈ ਕਿ ਕੋਈ ਚੀਜ਼ ਮਰਦੀ ਨਹੀਂ ਹੈਗੀ ਹੈ। ਜੇ ਮਰਦੀ ਹੈ ਅਗਿਆਨਤਾ ਮਰਦੀ ਹੈ। ਜਿਹੜਾ ਸਰੀਰ ਹੈਗਾ ਇਹ ਬਿਨਸੇ ਕੋ ਰੂਪ ਦੇਖੇਗੀ ਦੁਨੀਆ, ਇਹ ਤਾਂ ਸਿਰਫ ਬਿਨਸ ਦਾ ਕੀ ਮਤਲਬ ਜਿਹੜੀ ਆਤਮਾ ਹੈ ਜਦੋਂ ਕੋਈ ਸਰੀਰ ਛੱਡ ਜਾਂਦਾ ਹੈ ਉਹਦਾ ਪੰਜ ਭੂਤਕ ਸਰੀਰ ਆਪਾਂ ਲੂਹ ਦਿੰਦੇ ਆ। ਪਵਨ ਮੇ ਪਵਨ ਸਮਾਇਆ ਜੋਤੀ ਮੇ ਜੋਤ ਰਲ ਜਾਇਆ, ਪਵਨ ਦੇ ਵਿੱਚ ਪਵਨ ਮਿਲ ਜਾਂਦੀ ਹੈ ਤੇ ਜੋਤ ਵਿੱਚ ਜੋਤ। ਜੋਤ ਹੁਣ ਹੁਕਮ ਵੀ ਜੋਤ ਸਰੂਪ ਹੈ ਤੇ ਹੁਕਮ ਵਿੱਚ ਮਿਲਦੇ ਨੇ। ਗੁਰ ਸ਼ਬਦ ਸਮਾਇਆ ਵਰਨਾ ਜਾਣੇ ਕੋਈ ਜੀਓ, ਇਹ ਸ਼ਬਦ ਵਿੱਚ ਸਮਾ ਜਾਂਦੀ ਹੈ। ਪਰ ਜੇ ਅਜੇ ਇੱਛਾਵਾਂ ਬਾਕੀ ਹੁੰਦੀਆਂ, ਇੱਛਾਵਾਂ ਬਾਕੀ ਹੋਣ ਕਰਕੇ ਫਿਰ ਦੁਬਾਰਾ ਇਹ ਜਨਮ ਲੈਂਦੀ ਹੈਗੀ ਆ। ਜਨਮ ਮਰਨ ਕਾ ਭਰਮ ਗਿਆ ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਕਹਿੰਦੇ ਜਿੰਨਾ ਚਿਰ ਇਹਦੇ ਅੰਦਰ ਇੱਛਾਵਾਂ ਉਹਨਾਂ ਚਿਰ ਤਾਂ ਇਹ ਜਨਮ ਮਰਨ ਚ ਹੈ, ਪਰ ਇਹ ਇੱਕ ਭਰਮ ਹੈਗਾ। ਹੁਣ ਭਰਮ ਦੇ ਕਰਕੇ ਕੋਈ ਅੰਦਰ ਆਪਣੀ ਇੱਛਾ ਪੈਦਾ ਹੁੰਦੀ ਹੈ, ਮਾਇਆ ਦੀ ਕੋਈ ਵੀ ਇੱਛਾ ਹੋ ਸਕਦੀ ਕਿਸੇ ਦੇ ਅੰਦਰ। ਪਰ ਜਦੋਂ ਇੱਛਾਵਾਂ ਖਤਮ ਹੋ ਜਾਂਦੀਆਂ ਫਿਰ ਪਤਾ ਲੱਗਦਾ ਕਿ ਮੇਰੀ ਅਗਿਆਨਤਾ ਕਰਕੇ ਮੇਰਾ ਜਨਮ ਮਰਨ ਸੀਗਾ। ਤੇ ਜਦੋਂ ਗੁਰੂ ਦੀ ਸਿੱਖਿਆ ਲੈ ਲੈਂਦਾ ਹੈ, ਸੱਚ ਦਾ ਉਪਦੇਸ਼ ਸੁਣ ਕੇ ਉਹਨੂੰ ਮੰਨ ਲੈਂਦਾ, ਉਹ ਤੇ ਚੱਲਦਾ ਹੈਗਾ, ਫਿਰ ਇਹਦਾ ਭਰਮ ਦੂਰ ਹੋ ਜਾਂਦਾ ਕਿ ਫਿਰ ਉਹਨੂੰ ਸਮਝ ਪੈ ਜਾਂਦੀ ਕਿ ਨਿਰਭਉ ਸੰਗ ਤੁਮਾਰੇ ਵਸਤਾ, ਇਹ ਡਰ ਕਹਾਂ ਤੇ ਆਇਆ ਕਿ ਤੇਰਾ ਮੂਲ ਤਾਂ ਨਿਰਭਉ ਹੈ। ਇਸ ਕਰਕੇ ਫਿਰ ਆਪ ਵੀ ਇਹ ਨਿਰਭਉ ਬਣ ਜਾਂਦਾ ਹੈਗਾ। ਨਿਰਭਉ ਦਾ ਮਤਲਬ ਇੱਕ ਹੋ ਜਾਂਦਾ ਹੈਗਾ। ਜੇ ਇੱਕ ਹੋ ਜਾਵੇ, ਇੱਕ ਦੇ ਵਿੱਚ ਉਹ 8 ਗੁਣ ਹੋਣੇ ਜ਼ਰੂਰੀ ਹੈ। ਜੇ ਕੋਈ ਆਪਣੇ ਆਪ ਨੂੰ ਇੱਕ ਸਮਝਦਾ ਹੈਗਾ ਤੇ ਉਹਦੇ ਵਿੱਚ 8 ਗੁਣ ਹੋਣੇ ਚਾਹੀਦੇ। ਓਂਕਾਰ, ਸਤਿਨਾਮ, ਕਰਤਾਪੁਰ, ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ, ਸਵੈ ਭੰਗ। ਜੇ 8 ਗੁਣਾਂ ਦੀ ਸਮਝ ਹੈਗੀ ਆ, 8 ਗੁਣਾਂ ਦਾ ਵਿਆਖਿਆ ਕਰ ਸਕਦਾ ਹੈ ਤਾਂ ਉਹ ਇੱਕ ਹੈਗਾ। ਜਿਹੜਾ ਇੱਕ ਹੈਗਾ ਉਹਨੇ ਅੱਗੇ ਹੁਕਮ ਵਿੱਚ ਸਮਾਇਆ ਹੁੰਦਾ, ਉਹ ਸਾਰੇ ਹੁਕਮ ਦੇ ਵਿੱਚ ਉਹਦੀ ਜਿਹੜੀ ਇੱਛਾ ਸ਼ਕਤੀ ਉਹ ਹੁਕਮ ਦੇ ਨਾਲ ਹੀ ਹੁੰਦੀ ਹੈ ਤੇ ਇਸ ਤਰ੍ਹਾਂ ਉਹ ਹੁਕਮ ਰੂਪ ਹੀ ਹੁੰਦਾ ਹੈਗਾ। ਪਰ ਉਹ ਬੂੰਦ ਰੂਪ ਹੈਗਾ, ਉਹ ਇੱਕ ਕਿਰਨ ਹੈਗੀ ਆ। ਜਿਹੜਾ ਸਾਗਰ ਹੈਗਾ, ਸਾਗਰ ਬੂੰਦਾਂ ਦਾ ਸਮੂਹ ਹੈਗਾ। ਇੱਥੇ ਜਿਹੜੀ ਕਿਸੇ ਦੀ ਵੀ ਜਿਹੜੀ ਕੋਈ ਵੀ ਇੱਕ ਹੈਗਾ, ਉਹ ਜੋਤ ਜਿਹੜੀ ਉਹ ਬੂੰਦ ਹੈਗੀ ਆ। ਬੂੰਦ ਸਾਗਰ ਦਾ ਮੁਕਾਬਲਾ ਨਹੀਂ ਕਰ ਸਕਦੀ, ਇਸ ਕਰਕੇ ਬੂੰਦ ਹੀ ਹੈਗੀ ਆ। ਗਿਆਨ ਮਿਲਿਆ ਹੈਗਾ ਉਹ ਇੱਕ ਬੂੰਦ ਦਾ ਮਿਲਿਆ ਹੈਗਾ। ਆਪਾਂ ਨੂੰ ਸਾਰਾ ਨਹੀਂ ਪਤਾ ਹੈਗਾ ਕਿ ਮਾਇਆ ਦਾ ਸਿਸਟਮ ਜਾਂ ਹੋਰ ਹੁਕਮ ਦੇ ਵਿੱਚ ਜੋ ਕੁਛ ਹੋ ਰਿਹਾ ਆਪਾਂ ਨੂੰ ਨਹੀਂ ਪਤਾ ਹੈਗਾ। ਆਪਾਂ ਨੂੰ ਤਾਂ ਸਿਰਫ ਆਪਣੀ ਆਤਮਾ ਦੇ ਬਾਰੇ ਜਾਣਕਾਰੀ ਮਿਲਦੀ ਹੈ ਤੇ ਉਹ ਜਿੱਦਾਂ ਦੀ ਹਰੇਕ ਬੰਦੇ ਦੀ ਆਤਮਾ ਉੱਦਾਂ ਹੀ ਦੂਸਰੇ ਦੀ ਹੈਗੀ ਆ। ਇਸ ਤਰ੍ਹਾਂ ਜਦੋਂ ਮੂਲ ਪਛਾਣੇ ਤਾਸ ਹੋਏ, ਮਰਨ ਜੀਵਨ ਕੀ ਸੋਝੀ ਹੋਏ, ਫਿਰ ਮਰਨ ਜੀਵਨ ਦੀ ਸੋਝੀ ਹੋ ਜਾਂਦੀ ਕਿ ਜੰਮਣਾ ਮਰਨਾ ਕੀ ਹੈ। ਭਰਮ ਹੈਗਾ ਅਗਿਆਨਤਾ ਕਰਕੇ ਮਨ ਦੇ ਅੰਦਰ ਇੱਛਾਵਾਂ ਹੈਗੀਆਂ। ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਜੇ ਜਿਉਂਦੇ ਜੀ ਆਪਣੀਆਂ ਇੱਛਾਵਾਂ ਨੂੰ ਛੱਡ ਦੇਵੇ ਤਾਂ ਫਿਰ ਗਿਆਨ ਦੀ ਸਿੱਖਿਆ ਜਿਹੜਾ ਗੁਰਬਾਣੀ ਦਾ ਉਪਦੇਸ਼ ਉਹ ਸਮਝ ਆਉਣਾ ਸ਼ੁਰੂ ਹੋ ਜਾਂਦਾ ਹੈ। ਗੁਰ ਪ੍ਰਸਾਦੀ ਏਕੋ ਜਾਣੇ ਤਾਂ ਦੂਜਾ ਭਾਵ ਨਾ ਹੋਈ। ਗਿਆਨ ਦੀ ਕਿਰਪਾ ਨਾਲ ਇੱਕ ਨੂੰ ਜਾਣ ਲਵੇ, ਦੂਜਾ ਭਾਵ ਫਿਰ ਇੱਥੇ ਆ ਗਿਆ। ਦੂਜਾ ਭਾਵ ਹੈ ਮਾਇਆ ਦੀਆਂ ਇੱਛਾਵਾਂ। ਜੇ ਆਪਣੇ ਆਪ ਨੂੰ ਸਮਝ ਲੈ ਤੂੰ ਸੱਚ ਸਰੂਪ ਵਿੱਚ, ਮਾਇਆ ਤੋਂ ਤੂੰ ਲੈਣਾ ਹੈਗਾ। ਜਦੋਂ ਸਰੀਰ ਛੱਡਣਾ ਇਹਨੇ ਨਾਲ ਨਹੀਂ ਜਾਣਾ ਤਾਂ ਫਿਰ ਉਹ ਇਹਦੇ ਪਿੱਛੇ ਕਿਉਂ ਜਾਏਗਾ। ਫਿਰ ਉਹ ਜਿਹੜਾ ਨਾਲ ਜਾਣ ਵਾਲੀ ਚੀਜ਼ ਹੈ ਉਹਦੇ ਹਮੇਸ਼ਾ ਗੁਰ ਮੇਰੇ ਸੰਗ ਸਦਾ ਹੈ ਨਾਲ, ਸਦਾ ਨਾਲ ਰਹਿਣ ਵਾਲੀ ਚੀਜ਼ ਹੈ, ਉਹਦੇ ਨਾਲ ਜੁੜੂਗਾ ਤਾਂ ਉਹਦੇ ਤੇ ਕਿਰਪਾ ਹੋ ਜਾਊ। ਮਨ ਸਾਂਦਾਈ ਵਜੀ ਵਧਾਈ ਤਾਂ ਹੋਆ ਪ੍ਰਵਾਨ, ਇਹ ਕਹੇ ਨਾਨਕ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਕਹਿੰਦੇ ਜਦੋਂ ਮਨ ਵਿੱਚ ਸ਼ਾਂਤੀ ਆਈ ਹੈ ਤਾਂ ਫਿਰ ਬਾਅਦ ਵਿੱਚ ਇਹ ਵੱਜੀ ਵਧਾਈ ਦਾ ਮਤਲਬ ਹੈਗਾ ਅੰਦਰੋਂ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ, ਅੰਦਰੋਂ ਨਾਮ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਤੇ ਉਦੋਂ ਇਹ ਪ੍ਰਵਾਨ ਹੋ ਜਾਂਦਾ ਹੈ। ਤੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਬਖਾਨਾ। ਉਦੋਂ ਇਹਦੇ ਦਿਆਲ ਪੁਰਖ ਜਿਹੜਾ ਹੈਗਾ ਪੂਰੀ ਵਸੰਤਾ ਸਾਬਰਕਾ ਜਿਹੜਾ ਹੁਕਮ ਇਹਦੇ ਤੇ ਦਿਆਲ ਹੋ ਜਾਂਦਾ। ਇਹਨੂੰ ਫਿਰ ਗਿਆਨ, ਇਹਨੂੰ ਸ਼ਬਦ ਨਾਲ ਜੋੜ ਦਿੰਦਾ ਹੈਗਾ। ਇਹ ਅੰਦਰੋਂ ਗਿਆਨ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈ। ਇਉਂ ਕਹੇ ਨਾਨਕ ਮਨ ਤੂੰ ਜੋਤ ਸਰੂਪ ਹੈ। ਇਸ ਤਰ੍ਹਾਂ ਨਾਨਕ ਜੀ ਕਹਿ ਰਹੇ ਹੈਗੇ ਆ ਕਿਹੜਾ ਮਨ ਹੈ ਜੋਤ ਦਾ ਸਰੂਪ ਹੈ, ਇਹਨੂੰ ਆਪਣੇ ਮੂਲ ਦੀ ਪਛਾਣਨ ਦੀ ਲੋੜ ਹੈ। ਤੇ ਜੇ ਪਛਾਣ ਲਵੇ ਸ਼ਾਂਤੀ ਆ ਸਕਦੀ, ਵਧਾਈ ਬਚਦੀ। ਕਿਉਂਕਿ ਆਪਾਂ ਨੂੰ ਸਿਰਫ ਇਹੋ ਹੀ ਭਰਮ ਹੈ ਕਿਉਂਕਿ ਮੈਂ ਸਰੀਰ ਹੈ ਤੇ ਸਰੀਰ ਜਿਹੜਾ ਇਹ ਜਦੋਂ ਤੋਂ ਜੰਮਦਾ ਹੈਗਾ ਤੇ ਜਿਵੇਂ 35-40 ਸਾਲ ਤੱਕ ਇਹਦਾ ਗਿਆਨ ਵੱਧਦਾ ਹੈ ਤੇ ਬਾਅਦ ਵਿੱਚ ਇੱਕ ਸਰੀਰ ਘਟਣਾ ਸ਼ੁਰੂ ਹੋ ਜਾਂਦਾ। ਜਰ ਆਈ ਜੋਬਨ ਗਿਆ। ਹੁਣ ਜਿਹੜਾ ਇਹਨੂੰ ਜਿਹੜੀ ਸਰੀਰ ਹੈ ਇਹਨੂੰ ਜਰਾ ਰੋਗ ਹੈ, ਭਾਵੇਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ, ਇਹ ਬਦਲਦੀ ਰਹਿੰਦੀ ਹੈ, ਸਰੀਰ ਬਦਲਦਾ ਰਹਿੰਦਾ ਹੈਗਾ। ਇਸ ਕਰਕੇ ਆਪਾਂ ਸਰੀਰ ਨਾਲ ਜੁੜੇ ਹੋਣ ਕਰਕੇ ਆਪਾਂ ਨੂੰ ਲੱਗਦਾ ਕਿ ਹੁਣ ਮੇਰਾ ਇਹ ਟਾਈਮ ਮੁੱਕ ਚੱਲਿਆ ਹੈਗਾ।
ਟਾਈਮ ਸਿਰਫ ਸਰੀਰ ਹੀ ਖਤਮ ਹੋਇਆ ਹੈਗਾ, ਜਿਹੜੀ ਜੋਤ ਹੈ, ਆਤਮਾ ਹੈ, ਉਹਨੂੰ ਫਿਰ ਜਨਮ ਹੈਗਾ। ਜਿੰਨਾ ਚਿਰ ਉਹਨੂੰ ਸੱਚ ਦੀ ਸਮਝ ਨਹੀਂ ਆਉਂਦੀ, ਜਿੰਨਾ ਚਿਰ ਉਹਦੇ ਅੰਦਰ ਇੱਛਾਵਾਂ ਹੈਗੀਆਂ, ਉਹ ਮੁੜ ਆਉਂਦੀ ਹੈ। ਪਰ ਜਦੋਂ ਉਹਨੂੰ ਗਿਆਨ ਹੋ ਜਾਂਦਾ ਹੈ ਤਾਂ ਫਿਰ ਕਹਿੰਦੇ ਬ੍ਰਹਮ ਗਿਆਨੀ ਆਪ ਪਰਮੇਸ਼ਰ। ਜਿਹਨੂੰ ਬ੍ਰਹਮ ਦਾ ਗਿਆਨ ਹੈ, ਸੱਚ ਦਾ ਗਿਆਨ ਹੈਗਾ। ਹੁਣ ਜੇ ਕਿਸੇ ਨੂੰ ਪਤਾ ਹੈ ਕਿ ਸਰੀਰ ਧਾਰਨ ਕਰਨ ਵਿੱਚ ਤਾਂ ਦੁੱਖ ਹੈਗੇ, ਕਦੀ ਕੋਈ ਤਕਲੀਫ ਹੈ, ਕਦੀ ਕੋਈ ਹੈਗੀ, ਪਰ ਜੇ ਇਹ ਸੱਚ ਨਾਲ ਜੁੜ ਜਾਵੇ ਫਿਰ ਤਾਂ ਬਿਨਾਂ ਸਰੀਰ ਤੋਂ ਵੀ ਜਿਹੜਾ ਹੁਕਮ ਹੈਗਾ ਉਹ ਵੇਖੇ, ਇਹਨਾਂ ਨਜ਼ਰ ਨਾ ਆਵੇ। ਬਹੁਤ ਆ ਇਹੋ ਵਿਡਾਣ। ਹੁਣ ਹੁਕਮ ਜਿਹੜਾ ਹੁਕਮ ਹੈ, ਤੁਹਾਡਾ ਕੀ ਮਤਲਬ ਕਿ ਉਹਨਾਂ ਨੂੰ ਦਿਖਦਾ ਨਹੀਂ ਹੈਗਾ? ਉਹਨਾਂ ਦਾ ਹੀ ਸਾਰਾ ਸਿਸਟਮ ਰਚਿਆ ਹੋਇਆ ਹੈ, ਆਪਾਂ ਉਹਦੇ ਵਿੱਚ ਖੇਡ ਰਹੇ ਹਾਂ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਜਗਤ ਇੱਕ ਤਮਾਸ਼ਾ ਹੈਗਾ, ਦਸਮ ਪਾਤਸ਼ਾਹ ਦੀ ਬਾਣੀ ਹੈ, ਅਸੀਂ ਤਾਂ ਦਾਸ ਹੈਗੇ ਅਤੇ ਉਹਦਾ ਤਮਾਸ਼ਾ ਦੇਖ ਰਹੇ ਹੈਗੇ। ਇਸੇ ਤਰ੍ਹਾਂ ਜਿਹੜਾ ਆਪਣਾ ਮਨ ਹੈਗਾ, ਜਦੋਂ ਸਰੀਰ ਨਾਲ ਜੁੜਿਆ ਹੁੰਦਾ ਹੈ ਤੈਨੂੰ ਜਿਹੜਾ ਜਨਮ ਮਰਨ ਦੱਸ, ਕਿਉਂਕਿ ਜਿਹੜਾ ਆਵਾਗਮਨ ਹੈਗਾ ਉਹ ਆਤਮਾ ਦਾ ਹੈਗਾ, ਅਤੇ ਜਿਹੜਾ ਜੰਮਣਾ ਮਰਨਾ ਹੈ ਹੁਕਮ ਦੇ ਵਿੱਚ ਇਹਨੂੰ ਸਰੀਰ ਮਿਲਿਆ ਹੈਗਾ। ਜਿਹੜਾ ਆਵਾਗਮਨ ਮੁੱਕਣਾ ਹੈਗਾ ਜੇ ਆਤਮਾ ਨੂੰ ਗਿਆਨ ਹੋਊਗਾ। ਮਨ ਤੂੰ ਗਰਭ ਅਟਿਆ, ਗਰਭ ਲੱਦਿਆ ਜਾਹੇ, ਮਾਇਆ ਮੋਹਣੀ ਮੋਹਿਆ, ਫਿਰ ਜੋਨੀ ਭਵਾਏ। ਕਿ ਜਿਹੜਾ ਮਨ ਦੇ ਵਿੱਚ ਹੰਕਾਰ ਹੈਗਾ ਉਹਦੇ ਨਾਲ ਅਟਿਆ, ਉਹਨਾਂ ਭਰਿਆ ਹੋਇਆ ਹੈਗਾ, ਹੰਕਾਰ ਦਾ ਭਰਿਆ ਹੀ ਫਿਰ ਇੱਥੋਂ ਚਲਾ ਜਾਂਦਾ ਹੈ। ਜਿਹੜੀ ਮਾਇਆ ਮੋਹਣੀ ਉਹਦਾ ਮੋਹਿਆ ਹੋਇਆ ਹੈਗਾ, ਉਹਦੇ ਕਰਕੇ ਮੁੜ ਜੂਨਾਂ ਵਿੱਚ ਪੈਂਦਾ ਹੈਗਾ। ਗਰਭ ਲਾਗਾ ਜਾਹੇ ਮੁਗਧ, ਮਨ ਅੰਤ ਗਿਆ ਪਛਤਾਵਹੇ, ਅਹੰਕਾਰ ਨਾ ਰੋਗ ਲੱਗਾ, ਬਿਰਥਾ ਜਨਮ ਗਵਾਵਹੇ। ਸੱਚ ਦਾ ਗਿਆਨ ਲੈਣ ਦਾ ਸਮਾਂ ਜਿਹੜਾ ਕਹਿੰਦੇ ਪ੍ਰਾਣੀ ਤੋਂ ਆਇਆ ਲਾਹਾ ਲੈਣ, ਉਹ ਲਾਹਾ ਲੈਣ ਦੀ ਜਗ੍ਹਾ ਮਾਇਆ ਦੇ ਕੰਮਾਂ ਪਿੱਛੇ ਭੱਜਿਆ ਫਿਰਦਾ ਰਹਿੰਦਾ ਹੈ। ਇਸ ਤਰ੍ਹਾਂ ਜਿਹੜਾ ਇਹ ਗਰਭ ਲਾਗਾ, ਇਹ ਮੂਰਖ ਹੈਗਾ ਅਤੇ ਇਹਦੇ ਪਿੱਛੇ ਲੱਗਿਆ ਆਪਣਾ ਜਿਹੜਾ ਇਹ ਜਨਮ ਗਵਾਉਂਦਾ ਹੈਗਾ, ਆਪਣਾ ਸਮਾਂ ਬਰਬਾਦ ਕਰਦਾ ਹੈ। ਕਹਿੰਦੇ ਅਹੰਕਾਰ ਨਾਲ ਰੋਗ ਲੱਗਾ, ਬਿਰਥਾ ਜਨਮ ਗਵਾਵੇ। ਹੰਕਾਰ ਅਤੇ ਤ੍ਰਿਸ਼ਨਾ ਕਾਹਦੀ? ਮਾਇਆ ਦੀ ਹੈਗੀ ਹੈ। ਇਹਨਾਂ ਰੋਗਾਂ ਨੂੰ ਚੰਬੜੇ ਹੋਣ ਕਰਕੇ ਇਹਦਾ ਜਿਹੜਾ ਜਨਮ ਬਿਰਥਾ ਹੀ ਚਲਾ ਜਾਂਦਾ ਹੈਗਾ। ਮਨਮੁਖ ਮੁਗਧ ਚੇਤੇ ਨਾਹੀਂ, ਅੱਗੇ ਗਿਆ ਪਛਤਾਵੇ, ਇਉਂ ਕਹੇ ਨਾਨਕ ਮਨ ਤੂੰ ਗਰਭ ਅਟਿਆ, ਗਰਭ ਲੱਦਿਆ ਜਾਵੇ। ਨਾਨਕ ਜੀ ਕਹਿੰਦੇ ਆ ਕਿ ਜਿਹੜਾ ਮਨਮੁਖ ਹੈਗਾ, ਮੁਗਧ ਹੈਗਾ, ਉਹ ਆਪਣੇ ਆਪ ਨੂੰ ਚੇਤਦਾ ਨਹੀਂ ਹੈ, ਸਮਝਦਾ ਨਹੀਂ ਹੈ। ਅੱਗੇ ਜਦੋਂ ਜਾਂਦਾ ਹੈਗਾ, ਸਰੀਰ ਛੱਡ ਕੇ ਜਾਂਦਾ, ਇਹਦਾ ਸਮਾਂ ਖਤਮ ਹੋ ਜਾਂਦਾ ਅਤੇ ਸਰੀਰ ਛੱਡਣਾ ਪੈਂਦਾ ਹੈਗਾ, ਅਤੇ ਫਿਰ ਇਹਨੂੰ ਸਮਝ ਆਉਂਦੀ ਵੀ ਮੈਂ ਜਿਹੜਾ ਕੰਮ ਕਰਨਾ ਸੀ ਉਹ ਤਾਂ ਕੀਤਾ ਨਹੀਂ, ਫਿਰ ਪਛਤਾਉਂਦਾ ਹੈਗਾ। ਕਿ ਨਾਨਕ ਜੀ ਕਹਿੰਦੇ ਆ ਕਿ ਗਰਭ ਦਾ ਅਟਿਆ ਇਹ ਆਉਂਦਾ ਹੈਗਾ, ਅਤੇ ਇੱਥੋਂ ਗਰਭ ਹੰਕਾਰ ਲੈ ਕੇ ਨਾਲ ਹੀ ਚਲੇ ਜਾਂਦਾ ਹੈਗਾ। ਮਨ ਤੂੰ ਮਤ ਮਾਣ ਕਰ, ਜੇ ਹੋਂ ਕੁਛ ਜਾਣਦਾ, ਗੁਰਮੁਖੀ ਨਿਮਾਣਾ ਹੋ, ਅੰਤਰ ਅਗਿਆਨ ਹੋ ਬੁੱਧ ਹੈ, ਸੱਚ ਸ਼ਬਦ ਮਲ ਖੋ। ਮਨ ਤੂੰ ਇਹ ਮਤ ਮਾਣ ਕਰ ਕਿ ਮੈਨੂੰ ਬਹੁਤ ਕੁਛ ਪਤਾ, ਮੈਂ ਬਹੁਤ ਕੁਛ ਜਾਣਦਾ ਹੈਗਾ। ਗੁਰਮੁਖੀ ਨਿਮਾਣਾ ਹੋ, ਜੇ ਗਿਆਨ ਦੀ ਮੱਤ ਲਏਗਾ ਤਾਂ ਤੈਨੂੰ ਗਿਆਨ ਦੀ ਮੱਤ ਤੇਰਾ ਹੰਕਾਰ ਛਡਾ ਦਊਗੀ ਅਤੇ ਨਿਮਾਣਾ ਬਣਾ ਦਊਗੀ ਹੈ। ਕਿਉਂਕਿ ਗੁਰਬਾਣੀ ਦਾ ਵਚਨ ਹੈ, ਆਪਸ ਕੋ ਜੋ ਜਾਣੇ ਉੱਚਾ, ਸੋਈ ਗਨੀਏ ਸਭ ਤੇ ਨੀਚਾ। ਕਿ ਜਿਹੜਾ ਆਪਣੇ ਆਪ ਨੂੰ ਵੱਡਾ ਸਮਝਦਾ ਹੈ, ਆਪਸ ਕੋ ਜੋ ਭਲਾ ਕਹਾਵੇ ਤਿਸੇ ਭਲਾਈ ਨਿਕਟ ਨਾ ਆਵੇ। ਜਿਹੜਾ ਆਪਣੇ ਆਪ ਨੂੰ ਭਲਾ ਕਹਾਉਂਦਾ ਉਹਦੀ ਭਲਾਈ ਨੇੜੇ ਨਹੀਂ ਹੁੰਦੀ। ਇਸ ਕਰਕੇ ਤੂੰ ਜਿਹੜਾ ਮਾਣ ਕਰਦਾ ਹੈਗਾ ਕਿ ਮੈਨੂੰ ਕੁਛ ਪਤਾ ਹੈਗਾ, ਗਿਆਨ ਦੀ ਕਸਵੱਟੀ 'ਤੇ ਲਾ ਕੇ ਦੇਖ ਕਿ ਤੇਰੇ ਕੋਲ ਜਿਹੜਾ ਗਿਆਨ ਹੈ ਉਹ ਹੰਕਾਰ ਵਾਲਾ ਹੈਗਾ, ਅਗਿਆਨਤਾ ਵਾਲਾ ਹੈ, ਭਰਮ ਵਾਲਾ ਹੈਗਾ, ਤੇਰੇ ਨਾਲ ਜਾਣ ਵਾਲਾ ਨਹੀਂ ਹੈਗਾ। ਅਤੇ ਜਦੋਂ ਇਹਨੂੰ ਸਮਝੇਗਾ ਤਾਂ ਨਿਵਾਣਾ ਹੋ ਜਾਏਗਾ। ਅੰਤਰ ਅਗਿਆਨ ਹੋ ਬੁੱਧ ਹੈ, ਸੱਚ ਸ਼ਬਦ ਮਲ ਕੋ। ਇਸ ਕਰਕੇ ਸੱਚੇ ਸ਼ਬਦ ਦੇ ਨਾਲ ਇਹ ਮੈਲ ਘੱਟ ਸਕਦੀ ਹੈਗੀ ਆ। ਅਤੇ ਇਹ ਅਗਿਆਨਤਾ ਕਰਕੇ ਜਿਹੜੀ ਹੋਂਦ ਵਾਲੀ ਬੁੱਧੀ ਪੈਦਾ ਹੋਈ ਹੈ, ਅਤੇ ਜਿਹੜੀ ਅਗਿਆਨਤਾ ਨੂੰ ਛੱਡਣਾ ਹੈਗਾ ਤਾਂ ਮਨ ਤੋਂ ਉਹ ਸ਼ਬਦ ਲਾਗੋ, ਹਰ ਸੋ ਰਹੋ ਚਿੱਤ ਲਾਏ। ਜੇ ਆਪਣੇ ਮੂਲ ਦੇ ਵਿੱਚ ਚਿੱਤ ਲਾ ਕੇ ਰੱਖਾਂਗੇ, ਮੂਲ ਨੂੰ ਸਮਝਣ ਵਿੱਚ ਲਾਵਾਂਗੇ, ਆਪਣੇ ਆਪ ਨੂੰ ਪਛਾਣਨ ਵਿੱਚ ਲਾਵਾਂਗੇ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਹੋ ਹੀ ਪਤਾ ਲੱਗਦਾ ਕਿ ਮੇਰੀ ਅਗਿਆਨਤਾ ਕਰਕੇ ਮੇਰਾ ਜਨਮ ਹੋਇਆ ਹੈ। ਅਤੇ ਜੇ ਮੈਂ ਅਗਿਆਨਤਾ ਨਾ ਛੱਡੀ ਤਾਂ ਅੱਗੇ ਵੀ ਜਨਮ ਜਿਹੜਾ ਉਹ ਤਿਆਰ ਹੈਗਾ। ਹੋ ਨਿਮਾਣਾ ਸਤਿਗੁਰ ਅੱਗੇ, ਮਤ ਕਿਛ ਆਪ ਲਿਖਾਵੇ, ਆਪਣੇ ਅਹੰਕਾਰ ਜਗਤ ਜਲਿਆ, ਮਤ ਤੂੰ ਆਪਣਾ ਆਪ ਗਵਾਵੇ। ਕਹਿੰਦੇ ਨਿਮਾਣਾ ਹੋਣਾ ਸਤਿਗੁਰੂ ਅੱਗੇ। ਹੁਣ ਸਤਿਗੁਰੂ ਜਿਹੜਾ ਹੁਕਮ ਨੂੰ ਕਿਹਾ ਗਿਆ ਹੈ ਕਿ ਹੁਕਮ ਵਿੱਚ ਭਾਣੇ ਵਿੱਚ ਚੱਲਣਾ, ਭਾਣੇ ਵਿੱਚ ਚੱਲਣਾ, ਅਤੇ ਜਿਹੜੀ ਆਪਣੀ ਮੱਤ ਉਹਨੂੰ ਛੱਡ ਕੇ ਤਾਂ ਨਹੀਂ ਲਿਖਾਉਂਦਾ। ਪਰ ਜੇ ਆਪਣੀ ਮਰਜ਼ੀ ਪਿੱਛੇ ਚੱਲਦਾ ਹੈ, ਜੇ ਕਹਿੰਦਾ ਕਿ ਮੈਂ ਹੀ ਕੁਛ ਕਰਦਾ ਹੈਗਾ, ਤਾਂ ਫਿਰ ਆਪਣੀ ਜਿਹੜੀ ਮਨ ਮਰਜ਼ੀ ਉਹਦੀ ਆਪੇ ਹੀ ਲਿਖਦਾ ਹੈ, ਆਪੇ ਮੰਨਦਾ ਕਿ ਮੈਂ ਆਹ ਗਲਤ ਕੀਤਾ, ਮੈਂ ਠੀਕ ਕੀਤਾ। ਪਰ ਜੇ ਹੁਕਮ ਵਿੱਚ ਚੱਲਦਾ ਫਿਰ ਇਹਨੂੰ ਪਤਾ ਹੁਕਮ ਹੀ ਸਾਰਾ ਕੁਛ ਕਰਦਾ ਹੈਗਾ, ਤਾਂ ਫਿਰ ਇਹ ਨਹੀਂ ਲਿਖਾਉਂਦਾ। ਕਹਿੰਦੇ ਤਾ ਕਾ ਲੇਖਾ
ਫਟਿਆ, ਉਹਨਾਂ ਦਾ ਲੇਖਾ ਤਾਂ ਫਟ ਜਾਂਦਾ ਉਹਨਾਂ ਨੂੰ ਜਦੋਂ ਸਮਝ ਆ ਜਾਂਦੀ ਕਿ ਅਸੀਂ ਤਾਂ ਕੁਛ ਕਰਦੇ ਹੀ ਨਹੀਂ ਹੈਗੇ। ਕਹਿੰਦੇ ਆਪਣੇ ਹੰਕਾਰ ਕਰਕੇ ਜਿਹੜਾ ਜਗਤ ਜਲਿਆ ਹੈਗਾ, ਅਤੇ ਇਸ ਕਰਕੇ ਉਹ ਤਾਂ ਆਪਣਾ ਆਪ ਲਿਖਾ ਰਹੇ ਆ, ਪਰ ਜੇ ਤੂੰ ਸਿਆਣਾ ਬਣਨਾ ਚਾਹੁੰਦਾ, ਤੂੰ ਆਪਣਾ ਆਪ ਜਿਹੜਾ ਨਹੀਂ ਗਵਾਉਣਾ ਚਾਹੁੰਦਾ, ਤਾਂ ਹੰਕਾਰ ਨੂੰ ਛੱਡ ਦੇ ਅਤੇ ਹੁਕਮ ਵਿੱਚ ਚੱਲ। ਨਹੀਂ ਤਾਂ ਹੰਕਾਰ ਦੇ ਕਰਕੇ ਜਗਤ ਜਲਿਆ ਹੈਗਾ। ਭਈ ਪ੍ਰਾਪਤ ਮਾਨਕ ਦੇ ਹਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਵਿਰਥਾ ਗਵਾ ਰਿਹਾ, ਤੂੰ ਹੀ ਗਵਾ ਲਏਂਗਾ। ਸਤਿਗੁਰ ਕੇ ਭਾਣੇ ਕਰੇ ਕਾਰ, ਸਤਿਗੁਰ ਕੇ ਭਾਣੇ ਲਾਗ ਰਹੋ। ਇਉਂ ਕਹੇ ਨਾਨਕ ਆਪ ਛੱਡ ਸੁਖ ਪਾਵੇ, ਮਨ ਨਿਵਾਣਾ ਹੋਏ ਰਹੋ। ਸੱਚ ਦੇ ਗਿਆਨ ਦੇ ਭਾਣੇ ਵਿੱਚ ਚੱਲਾਂਗੇ, ਸੱਚ ਦੀ ਰੋਸ਼ਨੀ ਵਿੱਚ ਕਾਰ ਕਰਾਂਗੇ, ਕੋਈ ਵੀ ਜੀਵਨ ਦਾ ਨਿਰਵਾਹ ਕਰਾਂਗੇ, ਗੁਰਬਾਣੀ ਦਾ ਉਪਦੇਸ਼ ਉਹਦੇ ਅਨੁਸਾਰ ਕਰਾਂਗੇ, ਅਤੇ ਫਿਰ ਆਪਾਂ ਸੱਚ ਦੇ ਭਾਣੇ ਵਿੱਚ ਹੀ ਲੱਗੇ ਰਹਾਂਗੇ। ਜੇ ਸੱਚ ਦੀ ਵਿਚਾਰ ਕਰਾਂਗੇ, ਸੱਚ ਦੇ ਵਿਚਾਰ 'ਤੇ ਆਪਣਾ ਜੀਵਨ ਹੋਊਗਾ, ਅਤੇ ਫਿਰ ਆਪਾਂ ਸੱਚ ਦੇ ਭਾਣੇ ਨਾਲ ਜੁੜੇ ਹੋਏ ਹੈਗੇ। ਇਸ ਤਰ੍ਹਾਂ ਕਰਨ ਦੇ ਨਾਲ ਆਪਣਾ ਆਪਾ ਛੱਡ ਕੇ, ਭਾਵ ਆਪਣਾ ਹੰਕਾਰ ਛੱਡ ਕੇ ਹੁਕਮ ਵਿੱਚ ਚੱਲਣ ਕਰਕੇ ਸੁੱਖ ਪਾਵਾਂਗੇ, ਅਤੇ ਮਨ ਜਿਹੜਾ ਨਿਵਾਣਾ ਹੋਏਗਾ। ਨਿਵਾਣਾ ਭਾਵ ਨੀਵਾਂ ਹੋਏਗਾ। ਹੁਣ ਕਿਉਂਕਿ ਆਪਣੇ ਆਪ ਨੂੰ ਉੱਚਾ ਸਮਝਣ ਕਰਕੇ ਅਹੰਕਾਰ ਹੀ ਬਣਦਾ ਹੈਗਾ, ਅਗਿਆਨਤਾਵਾਦੀ ਹੈਗੀ ਆ, ਇਹਦੇ ਕੋਲੋਂ ਸੱਚ ਘਟਦਾ ਹੈਗਾ। ਜਿਹੜਾ ਨਿਵਾਣਾ ਹੁੰਦਾ ਹੈਗਾ, ਨਿਮਾਣਿਆਂ ਤੂੰ ਮਾਣ, ਨਿਮਾਣਿਆਂ ਨੂੰ ਵੀ ਮਾਣ ਮਿਲਦਾ, ਨਿਮਾਣਿਆਂ ਨੂੰ ਗਾਂਹ ਗਿਆਨ ਮਿਲਦਾ ਹੈ ਵੱਧ ਤੋਂ ਵੱਧ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸੋ ਸੌ ਚਿਤ ਆਇਆ, ਮਹਾਂ ਆਨੰਦ ਸਹਿਜ ਪਿਆ, ਮਨ ਤਨ ਸੁਖ ਪਾਇਆ। ਵੇਲਾ ਧੰਨ ਹੈ ਜਦੋਂ ਮੈਨੂੰ ਸੱਚ ਦਾ ਗਿਆਨ ਮਿਲਿਆ ਅਤੇ ਮੇਰੇ ਚੇਤੇ ਵਿੱਚ ਸੱਚ ਆਉਣਾ ਸ਼ੁਰੂ ਹੋ ਗਿਆ ਕਿ ਮੇਰਾ ਜਿਹੜਾ ਅਸਲੀ ਕੰਮ ਹੈਗਾ, ਮੈਂ ਆਪਣੇ ਆਪ ਨੂੰ ਪਛਾਣਨਾ ਹੈਗਾ, ਆਪਣੇ ਆਪ ਨੂੰ ਸਮਝਣਾ ਕਿ ਮੈਂ ਕੌਣ ਹੈਗਾ। ਹੁਣ ਕਿਸੇ ਹਰੇਕ ਦੇ ਲਈ ਉਹ ਵੇਲਾ ਚੰਗਾ ਹੈਗਾ ਜਦੋਂ ਉਹਨੂੰ ਸਮਝ ਪੈ ਜਾਏ ਕਿ ਮੈਂ ਸਰੀਰ ਹਾਂ ਜਾਂ ਮੈਂ ਆਤਮਾ ਹਾਂ। ਜੇ ਸਰੀਰ ਹਾਂ ਤਾਂ ਫਿਰ ਤਾਂ ਇਹ ਸਰੀਰ ਨੇ ਤਾਂ ਜਾਣਾ ਹੈਗਾ, ਜਾਂ ਮਾਇਆ ਦਾ ਜਿੰਨਾ ਵੀ ਗਿਆਨ ਆਪਾਂ ਲੈਂਦੇ ਹਾਂ, ਸਭੇ ਬੁੱਧੀ ਜਾਲੀਨ ਰਹੇ ਤਤ ਗਿਆਨ, ਇਹ ਸਾਰਾ ਜਿਹੜਾ ਦੁਨਿਆਵੀ ਗਿਆਨ ਹੈ ਇਹ ਨਾਲ ਜਾਣ ਵਾਲਾ ਨਹੀਂ ਹੈਗਾ। ਫਿਰ ਆਤਮਾ ਨੂੰ ਕਿਹੜਾ ਚਾਹੀਦਾ? ਆਤਮਾ ਨੂੰ ਸੱਚ ਦਾ ਗਿਆਨ, ਉਹਨੂੰ ਆਪਣੇ ਆਪੇ ਦਾ ਗਿਆਨ ਚਾਹੀਦਾ ਹੈਗਾ। ਆਪੇ ਦਾ ਗਿਆਨ ਲਵਾਂਗੇ ਤਾਂ ਉਦੋਂ ਜਿਹੜਾ ਹੈਗਾ ਆਪਣਾ ਮਨ ਜਿਹੜਾ ਹੈਗਾ ਉਹਦੇ ਬਾਰੇ ਸੋਚਣ 'ਤੇ ਵਿਚਾਰ ਕਰੇਗਾ, ਤਾਂ ਫਿਰ ਉਹਨੂੰ ਪਤਾ ਲੱਗੇ ਕਿ ਮੈਂ ਤਾਂ ਭੁੱਲਿਆ ਹੀ ਰਿਹਾ ਇੰਨਾ ਦੇਰ। ਅਤੇ ਜੇ ਉਹ ਇਸ ਚੀਜ਼ ਨੂੰ ਪਛਾਣਨਾ ਸ਼ੁਰੂ ਕਰ ਲਵੇ ਤਾਂ ਉਹ ਵੇਲਾ ਧੰਨ, ਉਹ ਸਮਾਂ ਧੰਨ ਹੈਗਾ। ਅੰਮ੍ਰਿਤ ਵੇਲਾ ਸੱਚ ਨੂੰ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਉਦੋਂ ਹੈ, ਧੰਨ ਸੋ ਵੇਲਾ ਵੀ ਸੇਮ ਚੀਜ਼ ਹੈ। ਅੰਮ੍ਰਿਤ ਦਾ ਵੀ ਮਤਲਬ ਹੈਗਾ ਗਿਆਨ ਲੈਣ ਦਾ ਵੇਲਾ, ਸੱਚ ਦਾ ਗਿਆਨ। ਇਹ ਵੀ ਉਹ ਧੰਨ ਸੋ ਵੇਲਾ ਜਿੱਤ ਮੈਂ ਸੱਚ ਦਾ ਗਿਆਨ ਮਿਲਿਆ, ਅਤੇ ਫਿਰ ਸਹੁ ਚਿੱਤ ਆ ਗਿਆ। ਇਸੇ ਤਰ੍ਹਾਂ ਜਿਹੜੀ ਕੰਧ ਹੈਗੀ, ਕੂੜ ਦੀ ਕੰਧ, ਜਿਹੜੀ ਝੂਠ ਦਾ ਜਿਹੜਾ ਮੈਂ ਝੂਠ ਮੰਨਿਆ ਹੋਇਆ, ਜਦੋਂ ਮੈਨੂੰ ਸਮਝ ਪੈ ਗਈ ਉਹਦੀ ਵਿਚਾਰ ਕਰਨ ਤੋਂ ਪਤਾ ਲੱਗੂਗਾ ਆਹ ਝੂਠਾ ਸੱਚ ਹੈਗਾ, ਫਿਰ ਉਹ ਵੇਲਾ ਧੰਨ ਹੈਗਾ। ਫਿਰ ਉਹ ਸੱਚ ਦਾ ਗਿਆਨ ਮਿਲਣਾ ਸ਼ੁਰੂ ਹੋ ਗਿਆ ਅਤੇ ਮੈਨੂੰ ਜਿਹੜਾ ਆਪਣਾ ਮੂਲ ਚਿੱਤ ਹੋਣਾ ਸ਼ੁਰੂ ਹੋ ਗਿਆ, ਮਹਾਂ ਆਨੰਦ ਹੋ ਗਿਆ, ਜਾਗਰਤ ਅਵਸਥਾ ਹੋ ਗਈ, ਅਤੇ ਆਪਣਾ ਜਿਹੜਾ ਮਨ ਅਤੇ ਤਨ ਜਿਹੜਾ ਦੋਨਾਂ ਨੇ ਸੁੱਖ ਪਾ ਲਿਆ। ਜੇ ਮਨ ਅਤੇ ਚਿੱਤ ਦੋਨੇ ਇੱਕ ਹੋ ਜਾਣ ਤਾਂ ਫਿਰ ਸੁੱਖ ਹੈਗਾ, ਕਿਉਂਕਿ ਜਿਨਕੇ ਦਿਲ ਸਾਬਤ ਨਹੀਂ ਕਾਕੂ ਕਹੇ ਖੁਦਾਏ। ਹੁਣ ਜਿੰਨਾ ਦਿਨ ਮਨ ਦੀ ਮਰਜ਼ੀ ਸੰਸਾਰ ਵੱਲ ਆ, ਤਨ ਸੁੱਖ ਵੱਲ ਹੈਗਾ, ਸੱਚ ਵੱਲ ਹੈਗਾ, ਉਹਨਾਂ ਚਿਹਰੇ ਆਨੰਦ ਨਹੀਂ ਹੋ ਸਕਦਾ। ਕਹਿੰਦੇ ਆਨੰਦ ਆਨੰਦ ਸਾਹਿਬ ਕੋ ਕਹੇ, ਆਨੰਦ ਗੁਰ 'ਤੇ ਜਾਣਿਆ। ਆਨੰਦ ਜਿਹੜਾ ਜਾਣਨਾ ਉਹ ਗਿਆਨ 'ਤੇ ਜਾਣਿਆ ਜਾਂਦਾ, ਉਵੇਂ ਕਹਿਣ ਨਾਲ ਆਨੰਦ ਨਹੀਂ ਹੁੰਦਾ। ਸੋ ਸਹੁ ਚਿੱਤ ਆਇਆ ਮਨ ਵਸਾਇਆ, ਅਵਗਣ ਸਭ ਵਿਸਾਰੇ। ਹੁਣ ਜਦੋਂ ਸਹੁ ਚਿੱਤ ਆਇਆ ਅਤੇ ਮਨ ਵਿੱਚ ਇਹ ਸੱਚ ਨੂੰ ਵਸਾਉਣਾ ਸ਼ੁਰੂ ਕਰ ਦਿੱਤਾ ਅਤੇ ਅਵਗੁਣ ਆਪਣੇ ਆਪ ਹੀ ਭੱਜ ਜਾਂਦੇ, ਤਾਂ ਫਿਰ ਆਪਾਂ ਅਸਲੀ ਕੰਮ ਕਰਨ ਵੱਲ ਲੱਗਦੇ ਹੈਗੇ ਆ। ਆਪਣੀ ਅਗਿਆਨਤਾ ਸਮਝ ਆਈ ਹੈ ਕਿ ਇਹ ਅਗਿਆਨਤਾ ਕਰਕੇ ਹੁਕਮ ਦਾ ਵਿਰੋਧ ਕਰ ਰਿਹਾ ਸੀ। ਜਾ ਤਿਸ ਭਾਣਾ ਗੁਣ ਪ੍ਰਗਟ ਹੋਏ, ਸਤਿਗੁਰ ਆਪ ਸਵਾਰੇ, ਸੇ ਜਨ ਪ੍ਰਵਾਨ ਹੋਏ, ਜਿਨ ਏਕ ਨਾਮ ਦੜਿਆ ਦੁਤੀਆ ਭਾਵ ਚੁਕਾਇਆ। ਆਪਣੇ ਔਗਣਾਂ ਨੂੰ ਕੱਢਦੇ ਹਾਂ ਤਾਂ ਹੁਕਮ ਵਿੱਚ ਚੱਲਦੇ ਹਾਂ, ਤਾਂ ਜਿਹੜਾ ਹੁਕਮ ਹੈਗਾ ਉਹਦੇ ਫਿਰ ਜਿਹੜੇ ਗੁਣ ਹੈਗੇ, ਹੁਣ ਜੇ ਪਹਿਲਾਂ ਝੂਠ ਦੇ ਗੁਣ ਸੀ, ਰਜਗੁਣ ਤਮਗੁਣ ਸਤਗੁਣ, ਇਹਨਾਂ ਨੂੰ ਗੁਣ ਸਮਝ ਹੀ ਜਾਂਦਾ ਹੈ ਸੀ, ਅਤੇ ਨਾਲ ਇਹ ਵੀ ਮੰਨਦਾ ਕਿ ਮੈਂ ਕੁਛ ਕਰਦਾ। ਪਰ ਜਦੋਂ ਇਹਨੂੰ ਗੁਰਬਾਣੀ ਦੇ ਉਪਦੇਸ਼ ਦੀ ਸਮਝ ਪਈ, ਹੁਕਮ ਦੀ ਸਮਝ ਪਈ, ਤਾਂ ਇਹਨੂੰ ਪਤਾ ਲੱਗਾ ਕਿ ਮੈਂ ਤਾਂ ਕੁਛ ਕਰਦਾ ਹੀ ਨਹੀਂ ਹੈਗਾ, ਅਤੇ ਕਰਨ ਵਾਲਾ ਤਾਂ ਹੁਕਮ ਹੈਗਾ। ਫਿਰ ਇਹਦੇ ਵਿੱਚ ਹੁਕਮ ਰੂਪੀ ਜਿਹੜੇ ਗੁਣ, ਹੁਕਮ ਦਾ ਜਿਹੜਾ ਗਿਆਨ ਹੈਗਾ, ਨਾਮ ਹੈਗਾ, ਫਿਰ ਜਿਹੜਾ ਸੱਚ ਦਾ ਗਿਆਨ ਹੈਗਾ, ਫਿਰ ਉਹਦੇ ਨਾਲ ਆਪ ਸਵਾਰੇ। ਫਿਰ ਆਪਣੇ ਆਪ ਇਹਦਾ ਗਿਆਨ ਹੋਣਾ ਸ਼ੁਰੂ ਹੋ ਗਿਆ ਕਿ ਮੇਰੇ ਵਿੱਚ ਆਹ ਕਮੀਆਂ ਹੈਗੀਆਂ, ਅਤੇ ਇਹਨਾਂ ਕਮੀਆਂ ਨੂੰ ਦੂਰ ਕਰਨਾ ਹੈਗਾ, ਅਤੇ ਉਹਦੇ ਨਾਲ ਹੀ ਜਿਹੜਾ ਆਇਆ ਸਫਲ ਹੋਣਾ। ਸੇ ਜਨ ਪ੍ਰਵਾਨ ਹੋਏ ਜਿਨ ਇੱਕ ਨਾਮ ਦ੍ਰਿੜਿਆ। ਹੁਣ ਉਹ ਜਨ ਪ੍ਰਵਾਨ ਹੁੰਦੇ ਆ ਜਿਹੜੇ ਇੱਕ ਨਾਮ ਹੈਗਾ, ਇੱਕੋ ਨਾਮ ਹੁਕਮ ਹੈਗਾ, ਸੱਚ ਦਾ ਗਿਆਨ ਹੈਗਾ, ਸੱਚ ਦੇ ਹੁਕਮ ਵਿੱਚ ਚੱਲਦੇ ਹਨ, ਗੁਰਬਾਣੀ ਦੇ ਉਪਦੇਸ਼ ਅਨੁਸਾਰ ਚੱਲਦੇ ਆ। ਦੂਜਾ ਭਾਵ
ਮਾਇਆ ਦੀਆਂ ਇੱਛਾਵਾਂ ਦਾ ਭਾਵ ਜਿਹੜਾ ਇੱਛਾਵਾਂ ਉਹ ਤਿਆਗ ਦਿੰਦੇ ਹਨ, ਤਾਂ ਜਾ ਕੇ ਉਹ ਪ੍ਰਵਾਨ ਹੁੰਦੇ ਹਨ। ਜੇ ਮਾਇਆ ਦੀਆਂ ਇੱਛਾਵਾਂ ਨਾਲ ਹੀ ਹਨ, ਫਿਰ ਦੋਏ ਲੱਡੂਆਂ ਦੇ ਨਾਲ ਜਿਹੜਾ ਇਹ ਪ੍ਰਵਾਨ ਨਹੀਂ ਹੋਇਆ ਜਾ ਸਕਦਾ। ਇਉਂ ਕਹੇ ਨਾਨਕ ਧੰਨ ਸੋ ਵੇਲਾ, ਜਿਤ ਮੈਂ ਸਤਿਗੁਰ ਮਿਲਿਆ ਸੋ ਸਹੁ ਚਿਤ ਆਇਆ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਹਨ, ਅਸਲ ਵਿੱਚ ਧੰਨ ਵੇਲਾ ਉਹ ਹੈ ਸੱਚ ਦੀ ਸਮਝ ਆਈ ਤੇ ਮੇਰਾ ਜਿਹੜਾ ਮੂਲ ਆ ਮੇਰੇ ਚਿੱਤ ਵਿੱਚ ਆਇਆ। ਜਦੋਂ ਇੱਕ ਵਾਰੀ ਸਮਝ ਪੈ ਜਾਂਦੀ ਹੈ, ਫਿਰ ਮੁੜ ਕੇ ਉਹ ਜਾਂਦੀ ਨਹੀਂ ਹੈਗੀ, ਨਾਲੇ ਰਹਿੰਦੀ ਹੈਗੀ ਆ। ਇੱਕ ਜੰਤ ਭਰਮ ਭੁੱਲੇ, ਤਿੰਨ ਸਹਿ ਆਪ ਭੁਲਾਏ, ਦੂਜੇ ਪਾਏ ਫਿਰੇ ਹਉਮੈ ਕਰਮ ਕਮਾਏ। ਕਹਿੰਦੇ ਇੱਕ ਜੰਤ ਜਿਹੜੇ ਭਰਮ ਦੇ ਭੁੱਲੇ ਹੁੰਦੇ ਆ, ਉਹ ਹੁਕਮ ਨੇ ਆਪ ਹੀ ਭੁਲਾਏ ਹੁੰਦੇ ਹਨ। ਦੂਜੀਆਂ ਇੱਛਾਵਾਂ ਹੋਣ ਦੇ ਕਰਕੇ ਉਹ ਫਿਰਦੇ ਹੈਗੇ ਆ ਤੇ ਹਉਮੈ ਦੇ ਵਿੱਚ ਕਰਮ ਕਮਾਉਂਦੇ ਹਨ। ਕਹਿੰਦੇ ਤਿੰਨ ਸਹਿ ਆਪ ਭੁਲਾਏ, ਕੁਮਾਰਗ ਪਾਏ, ਤਿੰਨ ਕਾ ਕਿਛੁ ਨ ਵਸਾਈ, ਤਿੰਨ ਕੀ ਅਵਗਿ ਤੂੰ ਹੀ ਜਾਣੇ, ਜਿਨ ਇਹ ਰਚਨ ਰਚਾਈ। ਹੁਕਮ ਨੇ ਆਪ ਭੁਲਾਇਆ ਹੈਗਾ ਤੇ ਉਹ ਕੁਮਾਰਗ ਵਿੱਚ ਪਏ ਹਨ ਤੇ ਉਹਨਾਂ ਦਾ ਵਸਾਹ ਨਹੀਂ ਹੁਕਮ ਕਰਦਾ, ਸੱਚ ਉਹਨਾਂ ਦਾ ਵਸਾਹ ਨਹੀਂ ਕਰਦਾ, ਕਿਉਂਕਿ ਜਿਹੜੇ ਝੂਠ ਦੇ ਵਿੱਚ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਉਹਨਾਂ ਦਾ ਵਿਸ਼ਵਾਸ ਕੌਣ ਕਰੇਗਾ। ਕਹਿੰਦੇ ਉਹਨਾਂ ਦੀ ਅਵਗਤ ਤੈਨੂੰ ਪਤਾ ਹੈਗੀ ਆ ਕਿ ਕਿਉਂਕਿ ਤੂੰ ਇਹ ਰਚਨਾ ਰਚਾਈ ਹੈਗੀ ਆ। ਹੁਕਮ ਤੇਰਾ ਖਰਾ ਭਾਰਾ, ਗੁਰਮੁਖੀ ਕਿਸੇ ਬੁਝਾਵੇ, ਇਉਂ ਕਹੇ ਨਾਨਕਿਆ ਜੰਤ ਵਿਚਾਰੇ, ਜਾਤ ਭਰਮ ਭੁਲਾਏ। ਹੁਕਮ ਤੇਰਾ ਜਿਹੜਾ ਹੈਗਾ ਖਰਾ ਹੈਗਾ, ਭਾਰਾ ਹੈਗਾ, ਤੇ ਕਿਸੇ ਜਿਹੜਾ ਗਿਆਨਮੁਖੀ ਹੈ, ਗੁਰਮੁਖ ਹੈ, ਉਹਨੂੰ ਸਮਝ ਆਉਂਦੀ ਹੈਗੀ ਆ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਆ ਕਿ ਜਿਹੜੇ ਜੰਤ ਹੈ ਵਿਚਾਰੇ ਹੈਗੇ ਆ, ਤੇ ਤੂੰ ਆਪੇ ਇਹਨਾਂ ਨੂੰ ਇੱਕ ਭਰਮ ਭੁਲਾਏ, ਇੱਕ ਭਗਤੀ ਲਾਏ। ਹੁਣ ਜਿਹੜਾ ਸੱਚ ਨੂੰ ਸਮਝਣਾ ਚਾਹੁੰਦਾ ਹੈਗਾ ਉਹਨੂੰ ਭਗਤੀ ਸਮਝਾਉਂਦਾ ਹੈਗਾ ਹੁਕਮ, ਤੇ ਜਿਹੜਾ ਮਾਇਆ ਵਿੱਚ ਭੱਜਣਾ ਚਾਹੁੰਦਾ ਤੇ ਉਹਨੂੰ ਕਹਿੰਦੇ ਇੱਧਰ ਵੀ ਬਹੁਤ ਕੁਛ ਹੈਗਾ, ਅੱਗੇ ਤੋਂ ਅੱਗੇ ਬਹੁਤ ਕੁਛ ਹੈ। ਇਸ ਤਰ੍ਹਾਂ ਉਹ ਉੱਧਰ ਭਰਮ ਦੇ ਵਿੱਚ ਭੁੱਲੇ ਰਹਿੰਦੇ ਹੈਗੇ। ਸੱਚੇ ਮੇਰੇ ਸਾਹਿਬਾ ਸੱਚੀ ਤੇਰੀ ਵਡਿਆਈ, ਤੂੰ ਪਾਰ ਬ੍ਰਹਮ ਬੇਅੰਤ ਸੁਆਮੀ, ਤੇਰੀ ਕੁਦਰਤ ਕਹਿਣ ਨਾ ਜਾਈ। ਇੱਥੇ ਹੁਕਮ ਨੂੰ ਸੰਬੋਧਨ ਕਰਕੇ ਬੁੱਧੀ ਕਹਿੰਦੀ ਹੈ ਕਿ ਹੇ ਮੇਰੇ ਸਾਹਿਬਾ ਤੂੰ ਸੱਚਾ ਹੈਗਾ ਤੇ ਤੇਰੀ ਜਿਹੜੀ ਵਡਿਆਈ ਵੀ ਸੱਚੀ ਹੈ। ਤੂੰ ਪਾਰ ਬ੍ਰਹਮ ਬੇਅੰਤ ਹੈ, ਸੁਆਮੀ ਹੈ, ਜਿਹੜੀ ਤੇਰੀ ਕੁਦਰਤ ਹੈਗੀ ਆ, ਜਿਹੜਾ ਮਾਇਆ ਦਾ ਵੀ ਗਿਆਨ ਹੈਗਾ ਉਹ ਕਹਿ ਨਹੀਂ ਜਾ ਸਕਦਾ। ਸੱਚੀ ਤੇਰੀ ਵਡਿਆਈ ਜਾ ਕੋ ਤੁਧ ਮਨ ਵਸਾਈ, ਸਦਾ ਤੇਰੇ ਗੁਣ ਗਾਵੇ, ਤੇਰੇ ਗੁਣ ਗਾਵੇ ਜਾ ਤੁਧ ਭਾਵੇ, ਸੱਚੇ ਸੁਚਿਤ ਲਾਵੇ। ਤੇਰੀ ਵਡਿਆਈ ਸੱਚੀ ਹੈ, ਜੇ ਕਿਸੇ ਦੇ ਮਨ ਵਿੱਚ ਵਸ ਜਾਵੇ ਉਹ ਸਦਾ ਤੇਰੇ ਗੁਣ ਗਾਉਂਦਾ ਹੈਗਾ। ਤੇਰੇ ਗੁਣ ਗਾਵੇ ਜਾ ਤੁਧ ਭਾਵੇ, ਸੱਚੇ ਸੁਚਿਤ ਲਾਵੇ। ਜਿਹੜਾ ਤੇਰੇ ਗੁਣ ਗਾਉਂਦਾ ਹੈਗਾ, ਜਦੋਂ ਤੈਨੂੰ ਪਾਉਂਦਾ ਹੈਗਾ ਤਾਂ ਉਹਦਾ ਫਿਰ ਜਿਹੜਾ ਚਿੱਤ ਵੀ ਉਹ ਸੱਚ ਨਾਲ ਹੁਕਮ ਵਿੱਚ ਸਮਾ ਜਾਂਦਾ ਹੈ। ਜਿਸ ਨੂੰ ਤੂੰ ਆਪ ਮੇਲੇ ਸੋ ਗੁਰਮੁਖੀ ਰਹਿ ਸਮਾਈ, ਇਉਂ ਕਹੇ ਨਾਨਕ ਸੱਚੇ ਮੇਰੇ ਸਾਹਿਬਾ ਸੱਚੀ ਤੇਰੀ ਵਡਿਆਈ। ਜਿਸ ਨੂੰ ਤੂੰ ਆਪ ਮੇਲੇ, ਹੁਣ ਪਹਿਲਾਂ ਤਾਂ ਹੈਗਾ ਆਪ ਸਵਾਰੇ ਮੈਂ ਮਿਲੇ। ਜੇ ਕੋਈ ਸ਼ੁੱਧ ਚੀਜ਼ ਹੈ ਜੈ ਤੇ ਉਪਜੀ ਤੈ ਮਿਲੀ, ਪੀਵਤ ਮਰਦ ਨਾ ਲਾਗ। ਹੁਣ ਜਿੰਨਾ ਚਿਰ ਕੋਈ ਚੀਜ਼ ਸ਼ੁੱਧ ਨਹੀਂ ਤਾਂ ਸ਼ੁੱਧ 'ਚ ਨਹੀਂ ਮਿਲ ਸਕਦੀ ਹੈਗੀ। ਤੇ ਇਸ ਕਰਕੇ ਹੁਣ ਜੇ ਆਪਣੇ ਆਪ ਔਗਣ ਜੇ ਕੋਈ ਕੱਢਦਾ ਹੈਗਾ, ਜਿਸ ਨੂੰ ਤੂੰ ਆਪ ਮਿਲੇ, ਹੁਣ ਜਿਹੜਾ ਸੱਚਾ ਹੋ ਗਿਆ ਸੱਚੇ ਦੀ ਸੱਚੇ ਨਾਲ ਬਣਦੀ ਹੈਗੀ। ਜਿਹਦੇ ਵੀ ਵਿਚਾਰ ਇੱਕ ਦੂਸਰੇ ਨਾਲ ਮਿਲਦੇ ਹੈਗੇ ਉਹਦਾ ਦੋਸਤ ਹੈ, ਭਾਈ ਹੈ। ਇਸੇ ਤਰ੍ਹਾਂ ਜੇ ਅੰਦਰ ਸੱਚ ਪੈਦਾ ਹੋ ਗਿਆ ਹੈਗਾ, ਸੱਚੇ ਦੀ ਵਡਿਆਈ ਪੈਦਾ ਹੋ ਗਈ ਹੈ, ਤੇ ਉਹ ਜਿਹੜਾ ਦੂਸਰੇ ਸੱਚੇ ਨਾਲ ਮਿਲੇਗਾ ਹੀ ਮਿਲੇਗਾ। ਜਾਗਤੇ ਕੋ ਜਾਗਤਾ ਮਿਲੇ। ਹੁਣ ਜਿਸ ਨੂੰ ਤੂੰ ਆਪ ਮਿਲੇ, ਜਿਨ੍ਹਾਂ ਨੂੰ ਤੂੰ ਆਪ ਮਿਲਦਾ ਹੈਗਾ, ਗਿਆਨ ਲੈਣਾ ਸ਼ੁਰੂ ਕਰ ਦਿੰਦੇ ਹਨ, ਹੁਕਮ ਵਿੱਚ ਹੀ ਸਮਾ ਜਾਂਦੇ ਹੈਗੇ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਹੋਣਗੇ ਹੇ ਮੇਰੇ ਸਾਹਿਬਾ ਤੂੰ ਸੱਚਾ, ਤੇਰੀ ਵਡਿਆਈ ਵੀ ਸੱਚੀ ਹੈਗੀ ਆ। ਕਿ ਜਿਹੜਾ ਆਪਣਾ ਮੂਲ ਹੈ, ਜੇ ਆਪਾਂ ਆਪਣੇ ਆਪੇ ਨੂੰ ਸਮਝਾਂਗੇ ਤਾਂ ਆਪਾਂ ਨੂੰ ਪਹਿਲਾਂ ਇਹ ਪਤਾ ਲੱਗਣਾ ਕਿ ਮੇਰੇ ਵਿੱਚ ਅਗਿਆਨਤਾ ਹੈਗੀ ਆ। ਜਿਹੜੀ ਹੁਣ ਅਗਿਆਨਤਾ ਨੂੰ ਦੂਰ ਕਿਵੇਂ ਕੀਤਾ ਜਾਵੇ। ਹੁਣ ਜੇ ਆਪਾਂ ਮਾਣ ਕਰਦੇ ਹਾਂ ਤਾਂ ਮਤਲਬ ਆਪਾਂ ਹੰਕਾਰੀ ਹਾਂ, ਹੰਕਾਰ ਵਿੱਚ ਹੈਗੇ ਆ, ਤੇ ਇਹ ਵੀ ਸਮਝੇ ਕਿ ਮੈਂ ਕੁਛ ਕਰਦਾ ਹੈਗਾ, ਇਸ ਕਰਕੇ ਇਹ ਮਾਣ ਹੈਗਾ। ਪਰ ਜਿਵੇਂ ਜਿਵੇਂ ਆਪਾਂ ਗਿਆਨ ਲਵਾਂਗੇ ਕਿ ਮੈਂ ਤਾਂ ਜੋਤ ਸਰੂਪ ਹਾਂ, ਹੁਣ ਜੋਤ ਕਾਹਦੀ ਸੱਚ ਦੀ ਹੈਗੀ ਆ, ਆਪਾਂ ਸੱਚ ਸਰੂਪ ਹਾਂ। ਜੇ ਸੱਚ ਸਰੂਪ ਆ ਤਾਂ ਝੂਠ ਕਾਹਤੇ ਬੋਲਦੇ ਹਾਂ। ਜੇ ਝੂਠ ਬੋਲ ਰਹੇ ਤਾਂ ਆਪਾਂ ਸੱਚ ਸਰੂਪ ਨਹੀਂ ਹੈਗੇ। ਜੇ ਨਹੀਂ ਹੈਗੇ ਤਾਂ ਆਪਣੀ ਮਰਜ਼ੀ ਹੈਗੀ, ਸਵੈ ਭੰਗ ਸ਼ਕਤੀ ਹੈਗੀ ਮਨ ਕੋਲ। ਇਹਦੀ ਮਰਜ਼ੀ ਹੈ ਕਿ ਸੱਚ ਨੂੰ ਸਮਝੇ, ਸੱਚ ਦਾ ਗਿਆਨ ਲਵੇ। ਤੇਰੀ ਮਰਜ਼ੀ ਹੈਗੀ ਕਿ ਸੱਚ ਦਾ ਗਿਆਨ ਨਾ ਲਵੇ। ਜੇ ਸੱਚ ਦਾ ਗਿਆਨ ਲਵਾਂਗੇ, ਮਨ ਝੂਠ ਨੂੰ ਛੱਡ ਕੇ ਸੱਚ ਦੇ ਨਾਲ ਜੁੜ ਜਾਏਗਾ, ਇਹਦੀ ਤਾਰ ਜੁੜ ਜਾਏਗੀ ਸੱਚ ਨੂੰ ਸਮਝਣ ਵਿੱਚ, ਤਾਂ ਫਿਰ ਇਹ ਸੱਚ ਸਰੂਪ ਹੋ ਸਕਦਾ ਹੈ। ਤੇ ਜੇ ਝੂਠ ਨੂੰ ਸਮਝੇਗਾ, ਝੂਠ ਨੂੰ ਸਮਝਣ ਦੇ ਨਾਲ ਇਹ ਮਨ ਝੂਠਾ ਜੰਮ ਜੋ ਹੋਇਆ ਔਗਣ ਚੱਲੇ ਨਾਲ। ਔਗਣ ਇਹਦੇ ਨਾਲ ਹੈਗੇ ਆ, ਨਾਲ ਰਹਿਣਗੇ ਤੇ ਜੰਮਣ ਮਰਨ ਦੇ ਚੱਕਰ ਵਿੱਚ ਫਸਿਆ ਰਹੇਗਾ। ਇਸ ਕਰਕੇ ਸਾਨੂੰ ਆਪਣੇ ਆਪ ਨੂੰ ਪਰਚੋਲ ਕਰਨ ਦੀ, ਆਪਣੇ ਆਪ ਨੂੰ ਸਮਝਣ ਦੀ ਲੋੜ ਹੈ ਕਿ ਆਪਾਂ ਸੱਚਾ ਬਣਨਾ ਚਾਹੁੰਦੇ ਹਾਂ ਜਾਂ ਝੂਠਾ ਬਣਨਾ ਚਾਹੁੰਦਾ ਹੈ। ਇੰਨੀ ਕਿ ਸਾਨੂੰ ਗੁਰੂ ਨੇ ਸਮਝ ਬਖਸ਼ੀ ਹੈ। ਜਿਉਂ ਬੁਲਾਵੇ ਤਿਉਂ ਨਾਨਕ ਦਾਸ ਬੋਲੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।